ਸਰੋਤਿਆਂ ਨੂੰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ। ਅੱਜ ਅਸੀਂ ਤੁਹਾਡੇ ਕੋਲ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋ ਐਨ ਬਣ ਠਣ ਕੇ ਬੈਠੇ ਹਾਂ। ਜਿੱਦਾਂ ਸ਼ਾਹੀ ਨਹੀਂ ਬੈਠੇ ਹੁੰਦੇ ਇੰਡੀਆ ਦੇ ਦਫ਼ਤਰਾਂ ਦੇ ਵਿੱਚ, ਇੱਦਾਂ ਬੈਠੇ ਹਾਂ ਅੱਜ। ਸੋ ਆਈ ਹੋਪ ਯੂਰ ਵੀਕ ਹੈਜ਼ ਬੀਨ ਗੁੱਡ। ਅੱਜ ਹੈਗਾ ਦਿਨ ਫਰਾਈਡੇ, 8 ਵਜ ਗਿਆ। ਅੱਜ ਇੰਨਾ ਦਿਨ ਸਾਡਾ ਛੇਤੀ ਗਿਆ ਨਾ, ਪੁੱਛੋ ਨਾ ਬਸ। ਮੀਟਿੰਗ ਆਫਟਰ ਮੀਟਿੰਗ ਆਫਟਰ ਮੀਟਿੰਗ। ਸੋ ਜਿਹੜੀ ਅੱਜ ਮੈਂ ਗੱਲ ਤੁਹਾਡੇ ਨਾਲ ਕਰਨੀ ਸੀ, I'm not going to do that today। ਜਿਹੜੀ ਅੱਜ ਮੈਂ ਗੱਲ ਤੁਹਾਡੇ ਨਾਲ ਕਰਨੀ ਹੈ ਬਿਕਾਜ਼ ਕਾਫੀ ਸਰੋਤੇ ਜਦ ਇਸ ਸ਼ੋਅ ਅਸੀਂ ਪਹਿਲਾਂ ਸ਼ੁਰੂ ਕਰਦੇ ਹਾਂ, ਅਸੀਂ ਆਹ ਸ਼ੋਅ ਸਰੋਤਿਆਂ ਲਈ ਕਰੀਦਾ। ਸੋ ਅਸੀਂ ਹਮੇਸ਼ਾ ਆਪਣੇ ਸਰੋਤਿਆਂ ਨੂੰ ਪਹਿਲਾਂ ਪੁੱਛੀਦਾ ਹੁੰਦਾ ਤੁਹਾਨੂੰ ਕਿੱਦਾਂ ਦਾ ਸ਼ੋਅ ਚਾਹੀਦਾ। ਹੁਣ ਮੇਰੀ ਮਰਜ਼ੀ ਹੋਵੇ, ਮੈਂ ਪਹਿਲੇ ਦਿਨ ਤੋਂ ਆਪਣੀ ਮਰਜ਼ੀ ਦਾ ਸ਼ੋਅ ਕਰ ਨਾ ਸਕਾਂ, ਪਰ ਮੇਰਾ ਫਾਇਦਾ ਇੱਥੇ ਆਉਣ ਦਾ ਇਹ ਆ। ਸੋ ਤੁਹਾਡਿਆਂ ਨੂੰ ਸਰੋਤਿਆਂ ਨੂੰ ਕੋਈ ਆਪਣਾ ਕੁਐਸਚਨ ਆਨਸਰ, ਲਾਸਟ ਵੀਕ ਸਗੋਂ there was technical difficulties, hopefully this week is all sorted। ਸੋ ਅੱਜ ਕਿਸੇ ਨੇ ਵੀ ਕੁਐਸਚਨ ਪੁੱਛਣਿਆ ਜੀ ਰੱਜ ਕੇ ਪੁੱਛੋ ਕੁਐਸਚਨ। ਇਹ ਨਾ ਕੋਈ ਮਨ ਦੇ ਵਿੱਚ ਰੱਖਿਓ ਅਸੀਂ ਕੁਐਸਚਨ ਨਹੀਂ ਪੁੱਛਣਾ। ਸੋ ਲਾਈਨਾਂ ਤੁਹਾਨੂੰ ਦੱਸਦੀਆਂ, ਤੁਸੀਂ ਲਾਈਨਾਂ you're most welcome to ring in। ਜਿਹੜਾ ਅਸੀਂ ਸ਼ੋਅ ਕਰਦੇ ਹਾਂ ਇਹ ਅਸੀਂ ਆਪਣੇ ਯੰਗਸਟਰਾਂ ਲਈ ਵੀ ਜ਼ਿਆਦਾ ਕਰਦੇ ਹਾਂ। ਸੋ ਮੈਨੂੰ ਦੇਖ ਕੇ ਥੋੜ੍ਹੀ ਜਿਹੀ ਹਿੰਮਤ ਮਿਲੇ, ਹੈ ਨਾ, ਜਿੱਦਾਂ ਮੈਂ ਕਰਦਾ। ਐਂਡ ਯੂ ਕੈਨ ਆਲਸੋ ਗਿਵ ਮੀ ਸਮ ਆਈਡੀਆਜ਼। ਤੁਸੀਂ ਤੁਹਾਨੂੰ ਕਿਵੇਂ ਲੱਗਦਾ ਜਿਹੜਾ ਅੱਜ ਮੈਂ ਉਹਦਾ ਸ਼ੋਅ ਕਰਨਾ ਹੈਗਾ ਆ। ਇਟਸ ਗੋਨਾ ਬੀ ਔਨ ਪ੍ਰੋਪਰਟੀ ਮੈਨੇਜਮੈਂਟ, ਲੈਟਿੰਗਸ ਦੇ ਉੱਪਰ। ਜਿਹੜਾ ਲੈਟਿੰਗਸ ਹੁੰਦਾ ਨਾ, ਇਹ ਇਟਸ ਵਨ ਆਫ ਦੋਜ਼ ਸਬਜੈਕਟਸ ਆਪਣੇ ਕੋਲ ਤੁਸੀਂ ਪੁੱਛੋ ਨਾ, ਇੰਨੇ ਲੈਂਡਲੋਰਡ ਇਸ ਵੇਲੇ ਦੁਖੀ ਹੋਏ ਹੋ ਆ ਪ੍ਰੋਪਰਟੀਆਂ ਦੇ ਕੇ ਇੰਨੇ ਲੈਂਡਲੋਰਡ ਦੁਖੀ ਹੋਏ ਹੋ ਆ। ਮੈਨੂੰ ਇਹ ਨਾ ਪੁੱਛੋ, ਹੁਣ ਮੈਂ ਜ਼ਿਆਦਾ ਇਸ ਚੀਜ਼ ਵਿੱਚ ਜਾ ਨਹੀਂ ਸਕਦਾ, ਪਰ ਮੈਨੂੰ ਪਤਾ ਕਿ ਲੈਂਡ ਲੋਕ ਸਕੋ ਕਿ ਆਪਣਾ ਦਿਲ ਰੱਜ ਕੇ ਸਾਨੂੰ ਆ ਕੇ ਗੱਲਾਂ ਕਰਦੇ ਆ। ਸੋ ਅੱਗੇ ਅਸੀਂ our main duties is here is to look after and try to give you some guidance। ਜਿੰਨਾ ਵੀ ਮੈਨੂੰ ਸਕੂਨ ਹੈਗਾ, ਮੈਨੂੰ ਪਤਾ ਨਹੀਂ to tell you I will do my best। ਸੋ ਜਿਹੜਾ ਅੱਜ ਮੈਂ ਜ਼ਿਆਦਾ ਸ਼ੋਅ ਕਰਨਾ, ਜਿਹੜਾ ਨੈਕਸਟ ਵੀਕ ਸ਼ੋਅ ਕਰਨਾ, ਉਹ ਤਾਂ ਬਾਲਾ ਹੀ ਜ਼ਬਰਦਸਤ ਹੋਣਾ। ਹਾਂਜੀ, ਨੈਕਸਟ ਡੇ ਦਾ ਸ਼ੋਅ ਹੋਣਾ ਸਟੈਂਪ ਡਿਊਟੀ ਅਤੇ ਉਹ ਸਟੈਂਪ ਡਿਊਟੀ ਆ is something that or boss specialist area, in my opinion anyway, for you to understand what's the pros on it, what's the advantages, what's not the advantages। Hopefully next week specialist we are going who will be able to also talk about stamp duty with you as well। but ਜਿਹੜਾ ਇਸ ਵੀਕ ਦਾ ਆ, ਅਸੀਂ ਮੇਨ ਫੋਕਸ ਹੋਣਾ ਲੈਟਿੰਗਸ ਐਂਡ ਪ੍ਰੋਪਰਟੀ ਮੈਨੇਜਮੈਂਟ ਤੇ। ਵੀ ਵਾਂਟ ਟੂ ਨੋ ਜਦ ਤੁਸੀਂ ਆਪਣੀਆਂ ਪ੍ਰੋਪਰਟੀਆਂ ਤੁਸੀਂ ਦੇ ਰਹੇ ਆ, ਤੁਹਾਨੂੰ ਕਿਆ ਤੰਗੀ ਆਉਂਦੀ ਆ। ਤੁਸੀਂ ਮੈਨੂੰ ਆਪਣਾ ਦਿਲ ਰੱਜ ਕੇ, ਆਪਣਾ ਵੀਰ ਮੰਨ ਕੇ, ਆਪਣਾ ਮੁੰਡਿਆਂ ਨੂੰ ਮੰਨ ਕੇ, ਆਪਣਾ ਫਰੈਂਡ ਮੰਨ ਕੇ, ਆਪਣਾ ਦੋਸਤ ਬਣ ਕੇ ਤੁਸੀਂ ਮੈਨੂੰ ਦੱਸੋ ਤੁਹਾਡਾ ਕੀ ਐਕਸਪੀਰੀਅੰਸ ਆ ਇਸ ਵੇਲੇ ਪ੍ਰੋਪਰਟੀ ਮੈਨੇਜਮੈਂਟ ਦੇ ਵਿੱਚ। ਤੁਹਾਨੂੰ ਜਿਹੜਾ ਸੌਰੀ ਮੇਰੀ ਜਿਹੜੀ ਪੰਜਾਬੀ ਬੋਲੀ ਆ ਨਾ, ਥੋੜ੍ਹੀ ਜਿਹੀ ਸਟ੍ਰੇਟ ਫੋਰਵਰਡ ਆ। ਸੋ ਅਪੋਲੋਜੀਜ਼, ਕਿਸੇ ਨੂੰ ਮੈਂ ਅਫੈਂਡ ਨਹੀਂ ਕਰਨਾ ਚਾਹੁੰਦਾ, ਪਰ ਤੁਸੀਂ ਮੈਨੂੰ ਆਪਣਾ ਦੱਸ ਸਕਦੇ ਆ ਤੁਹਾਡਾ ਕੀ ਐਕਸਪੀਰੀਅੰਸ ਸੋ ਫਾਰ ਰੈਂਟਿੰਗ ਪ੍ਰੋਪਰਟੀਜ਼। what is your experience as a landlord or as a tenant। it doesn't have to be, ਇਹਦਾ ਮਤਲਬ ਇਹ ਨਹੀਂ ਤੁਸੀਂ ਲੈਂਡਲੋਰਡ ਹੀ ਆ। ਇਹਦਾ ਮਤਲਬ ਇਹ ਵੀ ਹੋ ਸਕਦਾ ਤੁਸੀਂ ਹੈਗਾ ਕਿਰਾਏਦਾਰ, ਤੁਸੀਂ ਉੱਥੇ ਰਹਿੰਦੇ ਆ, ਤੁਹਾਡਾ ਕੀ ਐਕਸਪੀਰੀਅੰਸ ਆ। ਬਿਕਾਜ਼ ਮੈਂ ਚਾਹਦਾ ਜਿਹੜੇ ਲੈਂਡਲੋਰਡ ਵੀ ਦੇਖਣ ਇਹ ਸ਼ੋਅ, ਜਿਹੜੇ ਟੈਨੈਂਟ ਵੀ ਦੇਖਣ ਸ਼ੋਅ ਨਾ। ਜਿਹੜੇ ਟੈਨੈਂਟ ਦੇਖਣ ਸ਼ੋਅ, ਮੈਂ ਵੀ ਇਹ ਵੀ ਚਾਹੁੰਦਾ ਆਪਣੇ ਦਿਲ ਰੱਜ ਕੇ ਗੱਲ ਕਰਨ, ਜਿੱਦਾਂ ਮੈਂ ਉਹਨਾਂ ਦਾ ਭਰਾ ਹੁੰਦਾ ਜਾਂ ਉਹਦਾ ਦਾ ਫਰੈਂਡ ਹੁੰਦਾ। ਬਿਕਾਜ਼ ਮੈਂ ਹੈ ਹੀ ਇੱਦਾਂ ਦਾ ਬੰਦਾ ਹੈ, ਮੈਂ ਸਾਰਿਆਂ ਨਾਲ ਗੈਟ ਔਨ ਵੈਲ ਕਰਦਾ। ਹੋਪਫੁਲੀ ਵੀ ਆਰ ਏਬਲ ਟੂ
ਇੱਕ ਬੰਦੇ ਦਾ ਪਤਾ ਲੱਗ ਜਾਂਦਾ, ਹਾਂ ਟੈਨੈਂਟ ਇੱਦਾਂ ਆ, ਜਾਂ ਆਹ ਸੋਚਦੀ ਆ, ਉਹਨਾਂ ਦੀ ਆਹ ਸੋਚ ਆ, ਜਾਂ ਲੈਂਡਲੋਡਰ ਦੀ ਆਹ ਸੋਚ ਆ। ਸੋ ਵੀ ਵਾਂਟ ਟੂ ਗੋ ਇਨਟੂ ਵਾਟ ਪ੍ਰੋਪਰਟੀ ਮੈਨੇਜਮੈਂਟ ਇਜ਼। ਪਹਿਲਾਂ ਅੱਜ ਇਹ ਭਾਜੀ ਆ, ਕਿਸੇ ਨੇ ਸਾਨੂੰ ਪੁੱਛਿਆ ਪ੍ਰੋਪਰਟੀ ਮੈਨੇਜਮੈਂਟ ਕੀ ਚੀਜ਼ ਹੁੰਦੀ ਆ। ਹੁਣ ਕਈ ਲੋਕੀ ਤਾਂ ਆ ਗਏ, ਭਾਜੀ ਅਸੀਂ ਤਾਂ ਰੈਂਟ ਤੇ ਦੇਣਾ ਘਰ, ਨਾਲੇ ਮੋਢਾ ਮਾਰਨਾ, ਨਾ ਅਸੀਂ ਰੈਂਟ ਤੇ ਦੇਣਾ ਘਰ। ਸੋ ਜਿਹੜਾ ਰੈਂਟ ਤੇ ਹੁੰਦਾ, ਕਾਫੀ ਤਰੀਕੇ ਹੁੰਦੇ ਆ, ਠੀਕ ਨਹੀਂ? ਇਹ ਨਹੀਂ ਹੈਗਾ ਹਾਂ ਜੋ ਬਲਬੀਰੋ ਭਾਬੀ ਕਹਿੰਦੀ ਆ ਉਹ ਉੱਦਾਂ ਹੀ ਸਾਨੂੰ ਕਰਨਾ ਪੈਣਾ, ਹਾਂ ਦੇਸੀ ਇਹ ਕੰਮ ਆ ਮੋਢੇ ਹਿਲਾ ਕੇ, ਠੀਕ ਨਹੀਂ ਗੱਲ? ਇਹ ਹੈਗਾ ਇਹਦੇ ਲੋ ਹੁੰਦੇ ਆ, ਜਿਹੜੇ ਲੋ ਹੁੰਦੇ ਆ ਨਾ ਉਹ ਬਹੁਤ ਸਟ੍ਰਿਕਟ ਲੋ ਹੁੰਦੇ। ਯੂ ਹੈਵ ਟੂ ਫੋਲੋ ਗਾਈਡਲਾਈਨਸ। ਇਹ ਨਹੀਂ ਹਾਂ ਸਾਡੀ ਜੋ ਭਾਬੀ ਕਹਿੰਦੀ ਆ, ਅਸੀਂ ਬਲਵੀਰੋ ਕਹਿੰਦੀ ਆ, ਹਾਂ ਅਸੀਂ ਉੱਦਾਂ ਹੀ ਦੇਣਾ ਰੈਂਟ ਤੇ। ਬਾਅਦ ਵਿੱਚ ਸਾਨੂੰ ਜਦ ਫਿਰ ਰੈਂਟ ਮਿਲਣਾ ਨਹੀਂ ਆ ਨਾ, ਫਿਰ ਸੋਢੀ ਭਾਜੀ ਨਾਲ ਤੁਹਾਨੂੰ ਯਾਦ ਆਉਣਾ। ਫਿਰ ਜਦ ਪਹਿਲਾਂ ਸੋਢੀ ਭਾਜੀ ਨੂੰ ਇਹ ਚੀਜ਼ਾਂ ਤੁਹਾਨੂੰ ਦੱਸਣੀਆਂ, ਫਿਰ ਤੁਸੀਂ ਕਹਿਣਾ ਇਹ ਆ, ਫਿਰ ਤੁਸੀਂ ਕਹਿਣਾ ਲੈ। ਸੋ ਮੈਂ ਤਾਂ ਤੁਹਾਨੂੰ ਚੀਜ਼ਾਂ ਮੈਂ ਤੁਹਾਨੂੰ ਸਮਝਾਉਣ ਦੀ ਟਰਾਈ ਕਰਦਾ, ਇਹ ਤੁਹਾਡੇ ਫਾਇਦੇ ਲਈ ਹੈ, ਮੇਰੇ ਫਾਇਦੇ ਲਈ। ਸਾਡਾ ਤਾਂ ਰੋਜ਼ ਦਾ ਧੰਦਾ ਆ। ਸੋ ਜਿਹੜਾ ਪ੍ਰੋਪਰਟੀ ਮੈਨੇਜਮੈਂਟ ਹੁੰਦਾ ਆ, ਉਹਨਾਂ ਦਾ what do they include, ਮਤਲਬ ਕੀ ਹੋ ਸਕਦਾ ਆ। ਪਹਿਲਾਂ ਤਾਂ ਉਹਦੀ ਹੁੰਦੀ ਰੈਂਟਲ ਵੈਲਿਊਏਸ਼ਨ, ਉਹਦੀ ਕੀ ਸਹੀ ਵੈਲਿਊਏਸ਼ਨ ਆ ਪ੍ਰੋਪਰਟੀ ਰੈਂਟਲ ਦੀ, ਜੋ ਅਸੀਂ ਸੋਚਦੇ ਆ। ਇਹਦਾ ਮਤਲਬ ਇਹ ਨਹੀਂ ਜੋ ਤੁਸੀਂ ਸੋਚਦੇ ਆ। ਹੁਣ ਤੁਸੀਂ ਡਾਕਟਰ ਦੇ ਜਾਂਦੇ ਆ, ਡਾਕਟਰ ਤੋਂ ਤੁਸੀਂ ਦਵਾਈ ਲੈਂਦੇ ਆ, ਹੁਣ ਤੁਸੀਂ ਡਾਕਟਰ ਕੋਲ ਗਏ ਆ, ਉਹ ਡਾਕਟਰ ਤੁਹਾਡੇ ਕੋਲ ਥੋੜ੍ਹਾ ਗਿਆ ਆ। ਸੋ ਜਿਹੜਾ ਸਾਡੀ ਸਪੈਸ਼ਲਿਸਟ ਏਰੀਆ, ਜਿੱਥੇ ਅਸੀਂ ਥੋੜ੍ਹਾ ਮੋਟਾ ਸਾਨੂੰ ਇਹ ਚੀਜ਼ ਬਾਰੇ ਪਤਾ, ਅਸੀਂ ਇਹ ਨਹੀਂ ਤੁਹਾਨੂੰ ਸੁਣਾਉਣਾ ਜੋ ਤੁਸੀਂ ਸੁਣਨਾ ਚਾਹੁੰਦੇ ਆ, ਜੋ ਅਸਲੀਅਤ ਆ, ਜੋ ਸਾਨੂੰ ਐਕਸਪੀਰੀਅੰਸ ਤੋਂ what we have been through, ਅਸੀਂ ਤੁਹਾਨੂੰ ਉਹੀ ਦੱਸਾਂਗੇ। ਨੰਬਰ 2, ਐਨਰਜੀ ਪਰਫਾਰਮੈਂਸ ਸਰਟੀਫਿਕੇਟ। ਹਾਂਜੀ, EPC, ਉਹਨੂੰ ਕਹਿੰਦੇ ਆ ਐਨਰਜੀ ਪਰਫਾਰਮੈਂਸ ਸਰਟੀਫਿਕੇਟ। ਜਦ ਤੁਸੀਂ ਕੋਈ ਵੀ ਪ੍ਰਾਪਰਟੀ ਰੈਂਟ ਤੇ ਦਿੰਦੇ ਜਾਂ ਕੋਈ ਵੇਚਦੇ ਆ, ਉਹ ਤੁਹਾਨੂੰ ਪਹਿਲਾਂ ਕਰਾਉਣਾ ਪੈਂਦਾ। ਨੰਬਰ 3 ਚੀਜ਼, ਕਿਹੜੇ ਲੋਕੀ ਪੋਰਟਲਾਂ ਤੇ ਆ, ਹੁਣ ਜਿੱਦਾਂ ਕਈ ਲੋਕੀ ਰਾਈਟ ਮੂਵ ਤੇ, ਜ਼ੂਪਲਾ ਤੇ, ਇੱਦਾਂ ਦੇ ਔਨ ਦ ਮਾਰਕੀਟ ਤੇ, ਆਪਣੇ ਵੈਬਸਾਈਟਾਂ ਤੇ। ਚੌਥਾ ਨੰਬਰ, ਕੌਣ ਵਿਊਇੰਗ ਅੰਡਰਟੇਕ ਕਰੇਗਾ, ਕੌਣ ਘਰ ਦਿਖਾ ਲੇਗਾ। ਹੁਣ ਕਈ ਇੱਦਾਂ ਹੁੰਦਾ ਜਿਹੜੇ ਲੈਂਡਲੋਰਡ ਨੇ ਦਿਖਾ ਲੈਣਾ ਹੁੰਦਾ, ਕਈ ਹੁੰਦੇ ਜਿਹੜੇ ਮੋਸਟਲੀ ਅਸੀਂ ਏਜੰਟ ਅਸੀਂ ਦਿਖਾਲਦੇ ਹੁੰਦੇ ਹਾਂ। 5ਵਾਂ ਨੰਬਰ, which is the most critical, ਇਹਦੇ ਹੈ ਨਾ ਤੁਸੀਂ ਥੱਲੇ ਰੈੱਡ ਲਾਈਨ ਲਾ ਲਿਓ ਥੱਲੇ, ਰੈਫਰੈਂਸ ਚੈੱਕ। ਕ੍ਰਿਟੀਕਲ ਚੀਜ਼ਾਂ ਰੈਫਰੈਂਸ ਚੈੱਕ, ਨਾਲੇ ਫਾਈਨੈਂਸ਼ੀਅਲ ਚੈੱਕਸ। ਬਿਕਾਜ਼ ਜਿਹੜੇ ਰੈਫਰੈਂਸ ਚੈੱਕ ਕਰਨੇ ਵਾਲੇ ਹੁੰਦੇ ਆ ਨਾ ਚੀਜ਼ਾਂ, ਹੁਣ ਇਹ ਦਿਨ ਪਰ ਦਿਨ ਇਹ ਜਿਹੜੇ ਲੋ ਇਸ ਕੰਟਰੀ ਦੇ ਬਹੁਤ ਹਾਰਡ ਹੋਈ ਜਾਂਦੇ ਦਿਨ ਪਰ ਦਿਨ। So it is very important that you get the right reference checks. ਇਹ ਨਹੀਂ ਹਾਂ ਜਾਂ ਸਾਡੀ ਮੀਤੋ ਕਹਿੰਦੀ ਸੀ ਲੈ ਭਾਜੀ ਅਸੀਂ ਰੈਫਰੈਂਸ ਚੈੱਕ ਕਰੀਏ, ਐਵੇਂ 20 ਪਾਉਂਡ ਲਵਾਣੇ ਆ। ਹੁਣ ਨਾ ਪੰਗਾ ਪੈ ਜਾਵੇ ਤੁਹਾਡਾ, ਹਾਂ ਮੀਤੋ ਦੇ ਗੱਲ ਸੁਣ ਕੇ ਫਿਰ ਬਾਅਦ ਵਿੱਚ ਤੁਸੀਂ ਬਾਹਾਂ ਲਾਵਾਂਗੇ। ਸੋ ਜਿਹੜੇ ਰੈਫਰੈਂਸ ਚੈੱਕ ਕਰਨੇ ਹੁੰਦੇ ਆ ਨਾ, ਐਂਡ ਦ ਡੇ ਤੁਹਾਡੀ ਪ੍ਰਾਪਰਟੀ ਆ, ਪਰ you must do official reference checks. And this is the most important thing. ਹੁਣ ਕਈ ਲੋਕ ਇੱਦਾਂ ਦੇ ਵੀ ਹੈਗੇ ਜਿਹੜੇ ਹੁਣ ਕਿਆ ਕਹੀਏ ਤੁਹਾਨੂੰ, ਕਿੱਦਾਂ ਕਹਾਂ ਮੈਂ, ਜਿਹੜੇ ਟੈਨੈਂਟ ਹੁੰਦੇ ਆ, ਭਾਜੀ ਤੁਸੀਂ ਰੈਫਰੈਂਸ ਚੈੱਕ ਵੀ ਕਰਨੇ ਸਾਡੇ। ਹਾਂਜੀ ਬਿਲਕੁਲ ਕਰਨੇ ਜੀ, ਬਿਕਾਜ਼ ਜਿਹੜੇ ਰੈਫਰੈਂਸ ਚੈੱਕ ਹੁੰਦੇ ਆ ਨਾ, ਹੁਣ ਤੁਸੀਂ ਇਹ ਸੋਚੋ ਇਹ ਤੁਹਾਡਾ ਘਰ ਹੁੰਦਾ, ਆ ਕੇ ਕੋਈ ਉੱਧਰ ਕੋਈ ਬਹਿ ਜਾਵੇ ਤੁਹਾਡੇ ਘਰ ਦੇ ਵਿੱਚ, ਨਾ ਤੁਹਾਡੀ ਪ੍ਰਾਪਰਟੀ ਦੀ ਲੁੱਕ ਆਫਟਰ ਕਰੇ, ਉੱਪਰ ਥੱਲੇ ਕਰ ਦੇਵੇ, ਤੁਹਾਨੂੰ ਕਿਵੇਂ ਲੱਗੇਗਾ? ਹਰੇਕ ਚੀਜ਼ ਸਾਰਿਆਂ ਨੂੰ ਪਿਆਰੀ ਹੁੰਦੀ ਆ, ਹਰੇਕ ਚੀਜ਼ ਹਰੇਕ ਨੂੰ ਪਿਆਰੀ ਹੁੰਦੀ। ਹੁਣ ਤੁਸੀਂ ਇੰਡੀਆ ਦੇ ਵਿੱਚ ਕਿਸੇ ਆਪਣੀ ਜ਼ਮੀਨ ਹਾਲੇ ਤੇ ਦਿੱਤੀ ਹੋ,
ਉਹ ਤੁਹਾਨੂੰ ਨਾ ਹਾਲਾ ਟਾਈਮ ਸਿਰ ਦੇਵੇ, ਤੁਹਾਨੂੰ ਕਿੱਦਾਂ ਲੱਗੂਗਾ? ਉੱਧਰੋਂ ਤੁਸੀਂ ਇੰਗਲੈਂਡ ਤੋਂ ਜਾਣਾ ਹੁੰਦਾ, ਅਮਰੀਕਾ ਤੋਂ ਜਾਣਾ ਹੁੰਦਾ, ਅਫਰੀਕਾ ਤੋਂ ਜਿੱਥੋਂ ਵੀ ਤੁਸੀਂ ਜਾਣਾ ਹੁੰਦਾ, ਕੈਨੇਡਾ ਤੋਂ ਜਾਣਾ ਹੁੰਦਾ। ਸੋ you must be treated the way you want to be treated. Then you have to also do a tenancy agreement. ਉਹਦਾ ਤੁਹਾਨੂੰ agreement ਵੀ ਬਣਾਉਣਾ ਚਾਹੀਦਾ। ਇਹ ਨਹੀਂ ਹਾਂ ਸਾਡੀ ਬਲਬੀਰੋ ਭਾਬੀ ਕਹਿੰਦੀ ਆ ਫਿਰ ਬਾਅਦ ਵਿੱਚ ਆਂਦੇ ਲੋਕੀ ਸਭ ਕੋਲ ਰੋਂਦੇ ਆ ਨਾ, ਭਾਜੀ ਅਸੀਂ ਕੰਟਰੈਕਟ ਨਹੀਂ ਬਣਾਇਆ। ਜਦ ਫਿਰ 2 ਸਾਲ ਲੱਗ ਜਾਣੇ ਟੈਨੈਂਟਾਂ ਨੂੰ ਕੱਢਣੇ ਨੂੰ, ਫਿਰ ਤੁਹਾਡੀ ਭਾਜੀ ਜ਼ਿਆਦਾ ਆਉਂਦਾ। ਪਲੀਜ਼ ਮਾਈਂਡ ਨਾ ਕਰਿਓ, ਇਹ ਮੈਂ ਤੁਹਾਨੂੰ ਅਸਲੀਅਤ ਗੱਲਾਂ ਕਰ ਰਿਹਾ ਤੁਹਾਡੇ ਨਾਲ। ਤੁਸੀਂ ਬੇਸ਼ੱਕ ਮੈਂ ਤਾਂ ਹੀ ਇਹ ਚੀਜ਼ਾਂ ਤੁਹਾਨੂੰ ਮੈਂ ਗੱਲਾਂ ਕਰਦਾ ਬਿਕਾਜ਼ ਮੈਂ ਤੁਹਾਨੂੰ ਫੈਮਿਲੀ ਸੋਚਦਾ ਕਰਕੇ। ਤੁਹਾਡਾ ਵੀ ਪੈਸਾ ਖੂਨ ਦਾ ਪਸੀਨੇ ਦਾ ਪੈਸਾ ਆ, ਆਪਣੇ ਸਾਰੇ ਭਰਾਵਾਂ, ਅਸੀਂ ਸਾਰੇ ਭੈਣ, ਅਸੀਂ ਕਮਿਊਨਿਟੀ ਆ। ਜਿਹੜਾ ਨੈਕਸਟ ਚੀਜ਼ ਹੁੰਦੀ ਆ ਵੈਰੀ ਵੈਰੀ ਇੰਪੋਰਟੈਂਟ, very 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 important, gas safety checks, electric safety checks. ਇਹ ਬਹੁਤ ਜ਼ਰੂਰੀ ਚੀਜ਼ਾਂ ਇਹ। ਹੁਣ ਸਾਕੋ ਇੱਦਾਂ ਦੇ ਵੀ ਲੈਂਡਲੋਰਡ ਆਏ ਹੈਗੇ ਆ, ਭਾਜੀ ਸਾਡਾ ਬੋਇਲਰ ਹੈ ਤਾਂ ਉੱਦਾਂ 15 ਸਾਲ ਪੁਰਾਣਾ ਆ, ਪਰ ਉਹਨਾਂ ਨੂੰ ਟੈਨੈਂਟਾਂ ਨੂੰ ਹੀਟਿੰਗ ਚਾਹੀਦੀ ਅੰਦਰ। ਉਹ ਯਾਰ ਤੁਸੀਂ ਕਿੱਦਾਂ ਦੇ ਕੁਐਸਚਨ ਪੁੱਛਦੇ ਆ? ਹੁਣ ਬਾਹਰ ਠੰਡ ਦਾ ਮੌਸਮ ਹੋਵੇ, ਛੋਟੇ ਛੋਟੇ ਨਿਆਣੇ ਹੋਣ, ਤੁਸੀਂ ਹੀਟਿੰਗ ਲਾਣੀ ਨਹੀਂ ਚਾਹੁੰਦੇ? ਮੈਂ ਤਾਂ ਸਟੂਡੀਓ 'ਚ ਬੈਠਾ ਪਹਿਲਾਂ ਮੈਂ ਤਾਂ ਠੰਡ ਮੈਨੂੰ ਲੱਗਣ ਲੱਗ ਪਈ। ਮੈਂ ਕਿਹਾ ਭਰਾਵਾ ਪਹਿਲਾਂ ਹੀਟਰ ਲਾਓ, ਮੇਰੇ ਤਾਂ ਮੇਰਾ ਪਹਿਲਾਂ ਹੀ ਦੰਦ ਕੰਬਣ ਲੱਗ ਪਣੇ ਚੇਅਰ 'ਤੇ ਬਹਿ ਕੇ। ਹਰੇਕ ਚੀਜ਼ ਬੰਦੇ ਨੂੰ ਇਹ ਜਿਹੜੀ ਇਹ ਚੀਜ਼ਾਂ ਹੁੰਦੀਆਂ ਨਾ ਮੇਰੇ ਪਿਆਰਿਓ, ਇਹ ਬਹੁਤ ਜ਼ਰੂਰੀਆਂ ਚੀਜ਼ਾਂ ਹੁੰਦੀਆਂ। ਹਾਂ ਸ਼ੁਗਲ ਕਰਨਾ, ਬਿਨਾਂ ਆਪਸ ਵਿੱਚ ਗੱਲਾਂ ਕਰਨਾ, ਇਹ ਬਹੁਤ ਠੀਕ ਚੀਜ਼ ਆ, ਪਰ ਇਹ ਬਹੁਤ ਜ਼ਰੂਰੀ ਚੀਜ਼ਾਂ ਹੈ ਤੁਹਾਡੇ ਲਈ। ਜਿਹੜੀ ਤੁਹਾਡੀ ਪ੍ਰੋਪਰਟੀ you got to make sure it's fully compliant. ਕੰਪਲਾਇੰਸ ਦਾ ਮਤਲਬ ਇਹ ਆ ਤੁਸੀਂ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰ ਰਹੇ ਆ। ਇਹ ਨਹੀਂ ਹਾਂ ਜੋ ਸਾਡੀ ਭਾਬੀ ਕਹਿੰਦੀ ਸੀ ਜਾਂ ਸਾਡੀ, ਹੁਣ ਮੈਂ ਤੁਹਾਨੂੰ ਕਹਿਣ ਲੱਗਾ ਸੀ ਫਿਰ ਤੁਸੀਂ ਬਾਅਦ ਵਿੱਚ ਕਹਿੰਦਾ ਸਾਡਾ ਭਾਜੀ ਅਸੀਂ ਸਲਿਸਟਰ ਤੇ ਗਏ ਜੀ, ਸਾਡਾ ਸਲਿਸਟਰ ਤਾਂ ਸਾਡਾ ਮੰਨਦਾ ਨਹੀਂ, ਨਾਲੇ ਹੱਥ ਮਾਰਨੇ ਏਦਾਂ, ਨਾਲੇ ਕਹਿੰਦਾ ਸਾਡਾ ਸਲਿਸਟਰ ਨਹੀਂ ਮੰਨਦਾ ਬਈ। ਸੋ ਮੇਰੇ ਵੀਰੋ, ਮੈਂ ਹੱਥ ਜੋੜ ਕੇ ਤੁਹਾਨੂੰ ਮੈਂ ਬੇਨਤੀ ਤੁਹਾਡੇ ਨਾਲ ਕਰਦਾ, ਇਹ ਚੀਜ਼ਾਂ ਤੁਹਾਡੀ ਬਹੁਤ ਮਿਹਨਤਾਂ ਨਾਲ ਬਣਦੀ ਆ। ਤੁਸੀਂ ਮੇਰੇ ਇਹ ਜਗ੍ਹਾ ਹੁੰਦੇ ਆ ਨਾ, ਜਿਹੜੇ ਸਾਡੇ ਕੋਲ ਲੋਕੀ ਆਉਂਦੇ, ਜਿਹੜੇ ਸਾਡੇ ਕੋਲ ਸਰੋਤੇ ਆਉਂਦੇ ਆ, ਤੁਸੀਂ ਉਹਨਾਂ ਦੇ ਹਾਲ ਦੇਖੋਗੇ ਨਾ, ਤੁਹਾਨੂੰ ਪਤਾ ਲੱਗੂਗਾ ਮੈਂ ਕਿਉਂ ਇੱਦਾਂ ਦੀ ਗੱਲਾਂ ਕਰਦਾ। ਕਿ ਜੇ ਮੈਂ ਸੱਚਾਈ ਦੇ ਵਿੱਚ ਤੁਹਾਨੂੰ ਦੱਸਦਾ, ਇਹ ਨਹੀਂ ਹੈਗਾ ਮੈਂ ਲੈਂਡਲੋਰਡ ਦੇ ਸਾਈਡ 'ਤੇ ਹਾਂ ਜਾਂ ਮੈਂ ਟੈਨੈਂਟ ਦੇ ਸਾਈਡ 'ਤੇ ਹਾਂ। ਮੈਂ ਇਹ ਗੱਲਾਂ ਕਰਦਾ ਸੋ ਅਸੀਂ ਇੱਕ ਦੂਸਰੇ ਦਾ ਹੱਲ ਕਰ ਸਕੀਏ। ਜਿਹੜਾ ਫਿਰ ਡਿਪੋਜ਼ਿਟ ਹੁੰਦਾ, ਹੁਣ ਜਿਹੜੀ ਕਿਸੇ ਦੀ ਨੀਅਤ ਚੰਗੀ ਹੁੰਦੀ ਆ, ਉਹਦਾ ਕਹਿੰਦਾ ਭਾਈ ਤੁਸੀਂ ਪਹਿਲਾਂ ਸਾਡੇ ਤੋਂ ਤੁਸੀਂ 2 ਮਹੀਨੇ ਦੇ, ਤੁਸੀਂ 3 ਮਹੀਨੇ ਦਾ ਡਿਪੋਜ਼ਿਟ ਲੈ ਲਓ, ਸਾਨੂੰ ਕੋਈ ਟੈਨਸ਼ਨ ਨਹੀਂ। ਜਿਹੜੇ ਤੁਹਾਡੇ ਨਾਲ ਸਹਿਮਤ ਹੋਣਾ ਚਾਹੁੰਦੇ ਆ, ਅੰਦਰ ਦੇ ਡੇ ਡਿਪੋਜ਼ਿਟ ਤਾਂ ਉਹਨਾਂ ਦਾ ਰਹਿਣਾ ਹੈ। ਡਿਪੋਜ਼ਿਟ ਇਜ਼ ਜਨਰਲੀ ਦ ਟੈਨੈਂਟਸ ਡਿਪੋਜ਼ਿਟ। ਹੁਣ ਤੁਸੀਂ ਉਹਨੂੰ ਨਾ ਖਰਾਬ ਕਰੋਗੇ, ਨਾ ਮਿੱਟੀ ਵਾਂਗੂ ਪੱਟੋਗੇ, ਫਿਰ ਤਾਂ ਤੁਸੀਂ ਟਰਬਲ 'ਚ ਹੋਣਾ ਹੈ, ਬਹੁਤ ਜ਼ਿਆਦਾ ਟਰਬਲ 'ਚ ਹੋਣਾ ਹੈ। ਇਹ ਨਹੀਂ ਛੋਟੀ ਟਰਬਲ 'ਚ ਹੋਣਾ, ਫਿਰ ਤੁਹਾਨੂੰ ਕੋਰਟ ਲੈਂਡ ਲੋਡ ਨੇ ਤੁਹਾਨੂੰ ਘੜੀਸ ਕੇ ਤੁਹਾਨੂੰ ਵੀ ਲੈ ਕੇ ਜਾਣਾ। ਹਾਂ, ਇਹ ਨਾ ਸੋਚਿਓ। ਸੋ these things ਮੈਂ ਬਾਰ ਉਹੀ ਚੀਜ਼ ਮੈਂ ਐਕਸਪਲੇਨ ਕਰਦਾ ਬਿਕਾਜ਼ ਮੈਂ ਚਾਹਦਾ ਇਹ especially for the youngsters that want to get into management and they're wanting to understand ਅਸੀਂ ਪਹਿਲਾਂ ਪ੍ਰੋਪਰਟੀ ਲੈ ਰਹੀ ਹੈ। ਇੱਕ ਤੁਸੀਂ ਬਲੀਵ ਨਹੀਂ ਕਰਦੇ, ਇੱਕ ਸਾਡੇ ਕੋਲ ਇਸ ਵੀ ਮੈਨੂੰ ਕਸਟਮਰ ਮਿਲਿਆ, ਉਹਨੇ ਮੈਨੂੰ ਆ ਕੇ ਪਿੱਛੇ ਦਾ ਟੈਪ ਕੀਤਾ ਸ਼ੋਲਡਰ ਤੇ, ਕਹਿੰਦਾ ਭਾਈ ਤੁਹਾਡਾ ਸ਼ੋਅ ਬੜਾ ਜ਼ਬਰਦਸਤ ਹੁੰਦਾ।
ਮੈਂ ਸੀਗਾ ਹੇਜ਼, ਮੈਂ ਉੱਥੇ ਸ਼ੂਟਿੰਗ ਕਰਦਾ ਸੀਗਾ। ਹੇਜ਼ ਮਤਲਬ ਸਾਊਥ ਦੇ ਕੋਲ। ਉਹ ਕਹਿੰਦੇ ਭਾਜੀ ਤੁਹਾਡਾ ਜ਼ਬਰਦਸਤ ਠੋਕਮਾ ਹੁੰਦਾ ਸ਼ੋਅ। ਮੈਂ ਕਿਹਾ ਦੇਖੋ ਭਾਜੀ ਇਹ ਜਿਹੜਾ ਮੈਂ ਸ਼ੋਅ ਕਰਦਾ ਨਾ, ਮੈਂ ਆਪਣੇ ਆਪ ਨੂੰ ਉਸ ਦੁਖੀ 'ਚ ਮੈਂ ਆਪਣੇ ਆਪ ਨੂੰ ਉੱਦਾਂ ਦੀ ਸਿਚੁਏਸ਼ਨ 'ਚ ਪਾਉਣਾ ਚਾਹੁੰਦਾ ਸਮਟਾਈਮ ਜਿਹੜੇ ਲੈਂਡਲੋਡ ਹੁੰਦੇ। ਹੁਣ ਮੈਂ ਵੀ ਲੈਂਡਲੋਡ ਆ, ਪਰ ਮੈਂ ਉਸ ਸਿਚੁਏਸ਼ਨ 'ਚ ਪਤਾ ਜਿਹੜਾ ਹੁਣ ਮੈਂ ਫੋਰ ਐਗਜ਼ਾਮਪਲ ਮੈਂ ਟੈਨੈਂਟ ਹੋਵਾਂ, ਹੁਣ ਮੈਂ ਟੈਨੈਂਟ ਹੋਵਾਂ, ਮੈਂ ਪੈਸੇ ਦਿੰਦਾ ਆ, ਔਰ ਟੈਨੈਂਟ ਨਾ ਤੁਹਾਡਾ ਜਿਹੜਾ ਲੈਂਡਲੋਡ ਨਾ ਤੁਹਾਨੂੰ ਕੰਮ ਕਰਕੇ ਦੇਵੇ, ਮੇਰਾ ਦਿਲ ਕਿੱਦਾਂ ਦਾ ਹੋਊਗਾ? ਫਿਰ ਮੈਂ ਵੀ, ਮੇਰਾ ਦਿਲ ਵੀ ਫਿਰ ਅਪਸੈਟ ਹੀ ਹੋਣਾ ਹੈ ਨਾ। ਸੋ ਤਾਂ ਹੀ ਇਹ ਮੈਂ ਤੁਹਾਨੂੰ ਨਤੀਜਾ ਕਹਿੰਦਾ, ਕਿਸੇ ਦਾ ਨਜਾਇਜ਼ ਫਾਇਦਾ ਨਾ ਉਠਾਓ, ਕਿਸੇ ਦਾ ਫਾਇਦਾ ਉਠਾਓ। These are very very important things। ਉਹਦੇ ਬਾਅਦ ਹੁਣ ਕਾਫੀ ਆਪਣੇ ਕੋਲ ਜਿਹੜੇ ਤੁਸੀਂ ਕਹਿ ਸਕਦੇ ਜਿਹੜੇ ਲੈਂਡਲੋਡ ਦੇਖ ਰਹੇ ਆ, ਲੈਂਡਲੋਡ ਜਿਹੜੇ ਪ੍ਰੋਪਰਟੀਆਂ ਫੋਰ ਐਗਜ਼ਾਮਪਲ ਟੈਨੈਂਟ ਦੇਖ ਰਹੇ ਆ, ਉਹ ਪਹਿਲੇ ਡਰਨ ਲੱਗ ਪੈਂਦੇ ਆ ਰੈਂਟ ਰਿਵਿਊ 'ਤੇ ਆ ਕੇ। ਜਦ ਲੈਂਡਲੋਡ ਨੇ ਕਹਿਣਾ ਨਾ ਪਹਿਲਾਂ ਤਾਂ ਤੁਸੀਂ ਬੜੇ ਸਾਲ 2 ਸਾਲ ਤਾਂ ਬੜੇ ਠੀਕ ਰਹੇ, ਜਦ ਫਿਰ ਲੈਂਡਲੋਡ ਨੇ ਕਿਹਾ ਨਾ ਭਾਜੀ ਹੁਣ ਮੁੰਡੇ ਹੁਣ ਅਸੀਂ ਤੁਹਾਡਾ 200 ਪਾਉਂਡ ਹੁਣ ਸਾਡਾ ਅਸੀਂ ਰੈਂਟ ਵਧਾ ਦੇਣਾ। ਪਹਿਲਾਂ ਤਾਂ ਸਾਡਾ ਲੈਂਡਲੋਡ ਬਹੁਤ ਬੀਬਾ ਸੀਗਾ, ਬਹੁਤ ਵਧੀਆ ਸੀਗਾ, ਹੁਣ ਲੈਂਡਲੋਡ ਸਾਡਾ ਬਹੁਤ ਖਰਾਬ ਬਣ ਗਿਆ। ਇਹ ਉਹਨਾਂ ਦਾ ਪਿਓਰ ਰਾਈਟ ਆ, ਉਹ ਮੰਗ ਸਕਦੇ ਆ। ਹੁਣ ਤੁਸੀਂ ਜਿੱਦਾਂ ਇੰਡੀਆ ਦੇ ਵਿੱਚ ਤੁਸੀਂ ਕੋਈ ਜ਼ਮੀਨ ਹਾਲੇ 'ਤੇ ਦਿੱਤੀ ਹੋਵੇ ਨਾ 3 ਸਾਲਾਂ ਲਈ, ਤੁਸੀਂ 3 ਸਾਲਾਂ ਬਾਅਦ ਜਾਂ ਸਾਲ ਬਾਅਦ ਵੀ ਤੁਸੀਂ ਉਹਦੀ ਪ੍ਰਾਈਸ ਲੈ ਸਕਦੇ ਹੋਰ, ਤੁਹਾਡਾ ਇਹ ਤੁਸੀਂ ਕਰ ਸਕਦੇ ਆ। ਸੋ ਪਰ ਜਿਹੜਾ ਸਹੀ ਟੈਨੈਂਟ ਹੁੰਦਾ ਉਹਨੇ ਤਾਂ ਹੱਸ ਕੇ ਤੁਹਾਨੂੰ ਦੇ ਦੇਣਾ ਹੈ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀਆਂ ਹੁੰਦੀਆਂ। ਉਹਨੂੰ ਕਹਿੰਦੇ ਐਨੂਅਲ ਰੈਂਟ ਰਿਵਿਊ। ਜਿਹੜੇ ਇੰਸਪੈਕਸ਼ਨਸ ਹੁੰਦੀਆਂ ਪ੍ਰੋਪਰਟੀ 'ਤੇ, ਇਹ ਬਹੁਤ ਜ਼ਰੂਰੀ ਇੰਪੋਰਟੈਂਟ ਚੀਜ਼ਾਂ ਆ ਜਿਹੜੀਆਂ ਪ੍ਰੋਪਰਟੀ ਇੰਸਪੈਕਸ਼ਨਾਂ ਹੁੰਦੀਆਂ। ਕਈ ਟੈਨੈਂਟ ਸਾਡੇ ਕੋਲ ਆਉਂਦੇ ਆ ਭਾਜੀ ਤੁਸੀਂ ਤਾਂ ਸਾਡਾ ਘਰ ਰੋਜ਼ ਮਹੀਨੇ ਬਾਅਦ ਦੇਖਣ ਲਾਉਣ ਲੱਗ ਪੈਂਦੇ ਆ। ਬਿਲਕੁਲ ਆਉਣਾ ਵੀ ਆ, ਤੁਹਾਨੂੰ ਤਾਂ ਕੋਈ ਡਰ ਹੋਣਾ ਨਹੀਂ ਚਾਹੀਦਾ। ਤੁਸੀਂ ਸਵਾਰ ਕੇ ਰੱਖਦੇ, ਤੁਹਾਨੂੰ ਕਾਹਦਾ ਡਰ? ਅਸੀਂ ਤਾਂ 2 ਮਿੰਟਾਂ ਦੇ ਵਿੱਚ ਦੇਖ ਕੇ ਅਸੀਂ ਤਾਂ ਚੱਲ ਜਾਣਾ ਆ। ਤੁਹਾਨੂੰ ਤਾਂ ਸਮਝ ਖੁਸ਼ੀ ਹੋਣੀ ਚਾਹੀਦੀ ਤੁਹਾਡਾ ਏਜੰਟ ਤੁਹਾਡੀ ਲੁੱਕ ਆਫਟਰ ਕਰ ਰਿਹਾ ਹੈ ਨਾ। ਸੋ ਜਦ ਏਜੰਟ ਆਦਾ ਹੁੰਦਾ ਨਾ, ਤੁਸੀਂ ਡਰਿਆ ਨਾ ਕਰੋ, ਤੁਸੀਂ ਉਹਨਾਂ ਖੁੱਲ੍ਹ ਕੇ ਗੱਲ ਕਰ ਸਕਦੇ ਆ। ਹੁਣ ਕੁਛ ਨਾ ਚੱਲਦਾ ਹੋਵੇ ਨਾ ਕੁਛ ਹੋਵੇ, ਜਿਹੜਾ ਏਜੰਟ ਹੁੰਦਾ, ਜਿਹੜਾ ਅਸਲੀ ਏਜੰਟ, ਜਿਹੜਾ ਸੱਚਾਈ ਦਾ ਏਜੰਟ ਹੁੰਦਾ, ਉਹ ਕਿਸੇ ਦਾ ਸਾਈਡ ਨਹੀਂ ਲੈਂਦਾ, ਉਹ ਆਪਣੀ ਜੌਬ ਕਰਦਾ, ਪ੍ਰੋਪਰ ਜੌਬ ਕਰਦਾ। ਜਿਹੜਾ ਜੱਜ ਹੁੰਦਾ ਨਾ, ਅਸਲੀ ਜਿਹੜਾ ਜੱਜ ਹੁੰਦਾ ਹੈ, ਉਹ ਕਿਸੇ ਦੀ ਸਾਈਡ ਨਹੀਂ ਲੈਂਦਾ, ਉਹ ਸਾਈਡ ਲੈਂਦਾ ਜਿਹੜੀ ਐਂਡ 'ਤੇ ਸੱਚਾਈ, ਜਿਹੜੀ ਜਿੱਤ ਸੱਚਾਈ ਦੀ ਹੁੰਦੀ ਆ। ਐਂਡ 'ਤੇ ਸੱਚਾਈ ਜਿੱਤ ਦੀ ਹੁੰਦੀ ਆ। ਬੇਸ਼ੱਕ ਤੁਸੀਂ ਜਿੰਨਾ ਮਰਜ਼ੀ ਸਿਫਾਰਸ਼ਾਂ ਪਵਾ ਲਓ, ਜਿਸ ਕਿਸੇ ਤੋਂ ਜਿੰਨਾ ਮਰਜ਼ੀ ਸਿਫਾਰਸ਼ਾਂ ਪਵਾ ਲਓ। ਮੈਂ ਤਾਂ ਆਪਣੇ ਲਾਈਫ ਦੇ ਵਿੱਚ ਇਹ ਤਜਰਬਾ ਦੇਖਿਆ, ਜਿਹੜੀ ਸੱਚਾਈ ਹਮੇਸ਼ਾ ਸੱਚ ਦੀ ਹੁੰਦੀ ਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਮੈਂ ਬਾਰ-ਬਾਰ ਰੈਂਟ ਤੁਸੀਂ ਲੈਣਾ ਹੱਕ ਤੁਹਾਡਾ ਬਣਦਾ, ਬਿਲਕੁਲ ਬਣਦਾ ਤੁਹਾਡਾ ਹੱਕ ਹੋਰ ਲੈਣੇ ਲਈ। ਜਿਹੜਾ ਹੋਰ ਚੀਜ਼ਾਂ ਦੇਖਣੇ ਲਈ, ਜਦ ਕੋਈ ਹੁਣ ਮੈਂ ਕਰ ਰਿਹਾ ਆ ਲੈਂਡਲੋਡ ਤੋਂ, ਲੈਂਡਲੋਡ ਤਾਂ ਜਿਹੜਾ ਫੋਰ ਐਗਜ਼ਾਮਪਲ ਜਿਹੜੀਆਂ ਪ੍ਰੋਪਰਟੀਆਂ ਹੈਗੀਆਂ ਉਹਨੂੰ ਕੀ ਦੇਖਣਾ, ਉਹਨੇ what is the benefits of using an agent, ਉਹਦਾ ਕੀ ਫਾਇਦਾ ਹੁੰਦਾ? ਪਹਿਲਾਂ ਤਾਂ ਉਹਦੀਆਂ ਰੈਗੂਲੇਸ਼ਨਾਂ ਹੁੰਦੀਆਂ ਏਜੰਟ ਦੀਆਂ। ਹਾਂ ਜਿੱਦਾਂ ਪ੍ਰੋਪਰਟੀ ਆਰਡਰਸਮੈਂਟ ਹੁੰਦਾ ਆ, PRS, there's lots of different redress schemes. ਉਹਨਾਂ ਦੇ they follow regulations. The regulations are very very important. ਦੂਸਰਾ, they use deposit protection schemes. ਤੀਜਾ, ਉਹ ਆਪਣੀ efficiency use ਕਰਦੇ ਆ।
meaning legally binding contracts. So ਇਹ ਹੁਣ ਮੈਂ ਤੁਹਾਨੂੰ ਲਈ synopsis ਕਰਨ ਲੱਗਾ. I'm going through everything again one more time. ਇੱਕ ਹੁੰਦਾ ਹੈਗਾ hopefully, well, from what I've been hearing from landlords, ਉਹਦਾ ਵਿਚਾਰੇ ਤੰਗ ਹੋਏ ਹੋ, ਇੱਕ ਤਾਂ ਵਿਚਾਰਾ ਰੋਣੇ ਲੱਗ ਪਿਆ. ਪੀਸ ਆਫ ਮਾਈਂਡ ਹੋਣੀ ਚਾਹੀਦੀ ਹੈ ਏਜੰਟ ਦੇ ਨਾਲ. ਪੀਸ ਆਫ ਮਾਈਂਡ, ਹਾਂ, ਜਿਹੜਾ ਤੁਸੀਂ ਰਾਤ ਨੂੰ ਸੌ ਸਕਦੇ ਆ. ਸੋ ਤੁਹਾਨੂੰ ਵੀ ਪਤਾ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਬਹੁਤ ਮਿਹਨਤ ਦਾ ਬਣਦੀਆਂ. ਇਹ ਦਿਨ ਇੱਕ 10 ਪ੍ਰੋਪਰਟੀਆਂ ਬਣਾਉਣੇ ਨੂੰ ਬੰਦੇ ਨੂੰ 60 ਸਾਲ ਲੱਗ ਜਾਂਦੇ ਆ. ਸੋ ਮੈਂ ਤੁਹਾਨੂੰ ਤਾਂ ਹੀ ਇਹ ਚੀਜ਼ਾਂ ਮੈਂ ਬਾਰ ਹੁੰਦਾ. ਇੱਕ ਦੂਸਰੇ ਹੋਰ ਹੋ ਸਕਦੀ ਅਕੰਪਨੀਡ ਵਿਊਇੰਗ, ਜਿਹੜੇ ਵਿਊਆਂ ਹੁੰਦੀਆਂ. ਹੁਣ ਜਿਹੜੇ ਏਜੰਟ ਨੂੰ ਹੁਣ ਜਿਹੜਾ ਐਕਸਪੀਰੀਅੰਸ ਏਜੰਟ ਹੁੰਦਾ ਸਾਡੇ ਵਾਂਗੂ, ਉਹਦਾ ਸਾਨੂੰ ਉੱਦਾਂ ਪਹਿਲਾਂ ਫੋਨ ਤੋਂ ਹੀ ਪਤਾ ਲੱਗ ਜਾਂਦਾ ਕਿੱਦਾਂ ਦੇ ਆ, ਪਰ ਦੇਖੇ ਤਾਂ ਸ਼ੋਰ ਪਤਾ ਲੱਗ ਹੀ ਜਾਂਦਾ ਥੋੜ੍ਹਾ ਮੋਟਾ. ਮੈਂ ਇੱਕ ਚੀਜ਼ ਪਤਾ ਨਹੀਂ, ਮੈਨੂੰ ਇਹ ਨਹੀਂ, ਮੈਨੂੰ ਅਸੀਂ ਉੱਦਾਂ ਸਮਟਾਈਮ ਜਿਹੜੇ ਆਪਣੇ ਬੰਦੇ ਆ ਅਸੀਂ, ਹੈ ਨਾ, ਅਸੀਂ ਸਾਹਮਣੇ ਤਾਂ ਅਸੀਂ ਭਾਜੀ ਹੁੰਦੇ ਆ, ਹੈ ਨਾ. ਜਦ ਫਿਰ ਅਸੀਂ ਰੈਫਰੈਂਸ ਚੈੱਕ ਕਰਨੇ ਹੁੰਦੇ ਆ, ਭਾਜੀ ਹੁਣ ਤੁਸੀਂ ਰੈਫਰੈਂਸ ਸਾਡੇ ਚੈੱਕ ਕਰਨੇ ਆ. ਤੁਸੀਂ ਡਰਦੇ ਕਿਉਂ? ਜਦ ਤੁਸੀਂ ਕੁਛ ਕੀਤਾ ਨਹੀਂ, ਕੱਲ੍ਹ ਹੀ ਡਰਦੇ ਆ. ਸੋ ਦੀਸ ਥਿੰਗਸ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਆ, ਜਿਹੜੇ ਰੈਫਰੈਂਸ ਚੈੱਕ ਹੁੰਦੇ, ਮੈਂ ਬਾਰ ਆਪਣੇ ਲੈਂਡਲੋਡਾਂ ਨੂੰ ਕਹਿੰਦਾ, ਆਪਣੇ ਸਰੋਤਿਆਂ ਨੂੰ ਕਹਿੰਦਾ, ਪਲੀਜ਼ ਆਪਣੇ ਰੈਫਰੈਂਸ ਚੈੱਕ ਕਰਾਓ. ਇਟ ਇਜ਼ ਵਾਈਟਲ. ਹਾਂ, ਕੋਈ ਨਹੀਂ ਲੱਗ ਜਾਣ, 20 ਪੁਆਇੰਟ ਲੱਗ ਜਾਣ, 40 ਪੁਆਇੰਟ ਲੱਗ ਜਾਣ, ਡਜ਼ਨਟ ਮੈਟਰ. ਕਿ ਜਿਹੜੇ ਰੈਫਰੈਂਸ ਚੈੱਕ ਹੁੰਦੇ ਆ, ਉਹ 'ਚ ਹਰੇਕ ਚੀਜ਼ ਪਤਾ ਲੱਗਦਾ. So I can only say to you what a good manager is. ਉਹ ਕਿੱਦਾਂ ਦਾ ਮੈਨੇਜਰ ਹੋਣਾ ਚਾਹੀਦਾ. ਹੁਣ ਤੁਸੀਂ ਬਿਲੀਵ ਨਹੀਂ ਕਰਦੇ, ਆਪਣੇ ਕੋ especially this year, ਕਈ ਲੋਕਾਂ ਨੂੰ ਦੇਖਿਆ ਨਾ, ਉਹ ਕਿਆ ਉਹਨਾਂ ਦੇ ਕੀ ਬੀਤਦੀ ਹੋਊਗੀ, ਉਹਨੇ ਵਿਚਾਰੇ ਨੇ ਕਿੰਨਾ ਪੈਸਾ ਲਾਇਆ ਹੋਊਗਾ ਪ੍ਰਾਪਰਟੀਆਂ ਤੇ. ਅੰਦਰੋਂ ਨਹੀਂ ਕਿਸੇ ਨੇ, ਲੋਕਾਂ ਨੇ ਭੰਗ ਲਾਤੀ ਵਿੱਚ, ਜਾਂ ਕਿਸੇ ਨੇ ਇੱਦਾਂ ਕੀ ਕਹਿੰਦੇ ਆ ਪੰਜਾਬੀ ਦੇ ਵਿੱਚ ਭੰਗ ਹੀ ਹੁੰਦੀ ਆ, ਡਰੱਗ ਵਿੱਚ ਕਰ ਦਿੱਤੇ ਇੰਨੇ ਆਪਣੇ ਲੈਂਡ. ਹੁਣ ਪਤਾ ਨਹੀਂ ਇਹ ਬਹੁਤ ਕੰਮ ਹੋ ਰਹੇ ਆ. ਮੈਨੂੰ ਤਾਂ ਨੀਂਦ ਨਾ ਆਵੇ, ਮੈਂ ਤਾਂ ਕਿਸੇ ਨੂੰ ਪਹਿਨੀ ਉਹ ਕਰਨੀ, ਮੈਨੂੰ ਤਾਂ ਉਹਦੇ ਨਹੀਂ ਮੈਨੂੰ ਨੀਂਦ ਆਉਂਦੀ ਹੈਗੀ. ਸੋ ਪਲੀਜ਼ ਮੈਂ ਆਪਣੇ ਦੇਖੋ, ਅਸੀਂ ਹੈਗੇ ਪੰਜਾਬੀ ਹੈਗੇ, ਅਸੀਂ ਕਮਿਊਨਿਟੀ ਹਾਂ, ਪੰਜਾਬੀ ਅਸੀਂ ਹੁੰਦੇ ਹਾਂ ਨਾ, ਅਸੀਂ ਹੈਗੇ ਬਹੁਤ ਤਕੜੀ ਕੌਮ ਆ. ਸੱਚਾਈ 'ਤੇ ਅਸੀਂ ਹਮੇਸ਼ਾ ਸਾਡੀ ਜਿੱਤ ਹੁੰਦੀ ਹੈ. ਸੋ ਮੈਂ ਆਪਣੇ ਵੀਰੋ ਭਰਾਵਾਂ ਨੂੰ ਕਹਿੰਦਾ, ਬੇਸ਼ੱਕ ਤੁਸੀਂ ਆਪਣਾ ਮੈਨੂੰ ਮੁੰਡਿਆਂ ਵਾਂਗੂ ਸਮਝੋ, ਮੈਂ ਤੁਹਾਡੇ ਦਿਲ ਦੀਆਂ ਗੱਲਾਂ ਕਰਦਾ. ਇਹ ਮੈਂ ਜੋ ਤੁਹਾਡੇ ਨਾਲ ਮੈਂ ਕਰਦਾ ਨਾ, ਅੰਦਰੋਂ ਮੈਂ ਰੋ ਰਿਹਾ ਇਸ ਵੇਲੇ. ਜਦ ਸਾਡੇ ਆ ਕੇ ਲੋਕੀ ਪੈਰੀ ਹੱਥ ਲਾਉਣ ਲੱਗ ਪੈਂਦੇ ਆ ਨਾ, ਸਾਡੇ ਪੈਰੀ ਹੱਥ ਲਾਉਣ ਲੱਗ ਪਏ, ਭਾਜੀ ਪਲੀਜ਼ ਸਾਡੀ ਹੈਲਪ ਕਰੋ, ਸਾਡੇ ਕੋਲ ਕੋਈ ਪੈਸਾ ਹੈ ਨਹੀਂ ਗਾ, ਸਾਡੇ ਪ੍ਰੋਪਰਟੀ ਦੇ ਸਾਡੇ ਅੰਦਰੋਂ ਨਹੀਂ ਧੂਰਾ ਪੱਟੀ ਪਈ ਅੰਦਰੋਂ. ਇਹ ਜਦ ਉਸ ਵੇਲੇ ਤੁਹਾਨੂੰ ਕੋਈ ਆਦਾ ਨਾ, ਜਦ ਤੁਹਾਨੂੰ ਸੋਢੀ ਭਾਜੀ ਕਹਿੰਦਾ ਹੁੰਦਾ, ਆਹ ਤੁਸੀਂ ਕਰਿਆ ਕਰੋ, ਇਹਦਾ ਕੋਈ ਮਤਲਬ ਹੁੰਦਾ. There's a reason behind it. ਮੇਰੇ ਕੋਲ ਤਾਂ ਸ਼ੋਅ ਬਹੁਤ ਹੁੰਦੇ ਕਰਨੇ ਨੇ. ਮੈਂ ਇਕੱਲਾ ਇਸ TV ਚੈਨਲ 'ਤੇ ਨਹੀਂ ਜਾਂਦਾ, ਮੈਂ ਬਹੁਤ TV ਚੈਨਲਾਂ 'ਤੇ ਜਾਂਦਾ. ਮੈਂ ਸ਼ੋਅ ਵੀ ਬਹੁਤ ਕਰਦਾ, ਤਕਰੀਬਨ ਰੋਜ਼ ਦਾ ਮੇਰਾ 2 ਸ਼ੋਅ ਹੁੰਦੇ ਰੋਜ਼ ਦੇ ਮੇਰੇ. ਸੋ ਪਲੀਜ਼ ਮੇਰੇ ਭਰਾ ਜਿਹੜੇ ਟੈਨੈਂਟ ਹੈਗੇ ਆ, ਇਹ ਤਾਂ ਤੁਸੀਂ ਆਪਣੇ ਲੈਂਡਲੋਡ ਦੀਆਂ ਪ੍ਰਾਪਰਟੀਆਂ ਹੁੰਦੀਆਂ ਨਾ, ਆਪਣੇ ਵਾਂਗੂ ਸੰਭਾਲ ਕੇ ਰੱਖੋ. ਇਹ ਨਾ ਰੱਖੋ ਜਿੱਦਾਂ ਤੁਸੀਂ
ਹੁਣ ਮੈਂ ਕੁਛ ਹੁਣ ਮੈਨੂੰ ਰੋਕਣਾ ਪਿਆ ਸੀ ਕੁਛ ਕਹਿਣੇ ਤੇ, ਬਿਕਾਜ਼ ਇਹਨਾਂ ਨੇ ਮਿਹਨਤ ਨਾਲ ਕਮਾਈਆਂ ਆ। So please make sure you look after the properties. ਫੌਂਡ ਦੇ ਵਿੱਚ ਕਰ ਕਰਕੇ ਪਹਿਲਾਂ ਤਾਂ ਮੈਂ ਆਪਣੇ ਚਲੋ ਹੋਰ ਕੀ ਦੇਖਣਾ, ਮੈਂ ਤਾਂ ਆਪਣੇ ਪਹਿਲਾਂ ਘਰ ਦੇ ਵਿੱਚ ਦੇਖਦਾ, ਹੋਰ ਕਾਹਦੀ ਕਿਤੇ ਦੇਖਣਾ ਹੈ। ਆਪਣੇ ਬਜ਼ੁਰਗਾਂ ਦੇ ਹੱਥ ਪਹਿਲਾਂ ਤਾਂ ਮੈਂ ਦੇਖਦਾ ਹੁੰਦਾ, ਛਾਲੇ ਪਏ ਉਹ ਹੱਥਾਂ 'ਤੇ। ਇਹ ਬਹੁਤ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਹੋਪਫੁਲੀ ਜਿਹੜੇ ਸੈਕੰਡ ਹਾਫ ਸ਼ੋਅ ਦੇ ਵਿੱਚ in a couple of minutes ਅਸੀਂ ਬ੍ਰੇਕ ਲਵਾਂਗੇ, in a couple of minutes, ਹਜੇ ਨਹੀਂ, in a couple of minutes ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਦ ਤੁਸੀਂ ਪ੍ਰੋਪਰਟੀ ਆਪਣੀ ਦਿੰਦੇ ਆ, ਤੁਹਾਨੂੰ ਕਿੱਦਾਂ ਦੇ ਸਵਾਲ ਪੁੱਛਣੇ ਚਾਹੀਦੇ ਆਪਣੇ ਏਜੰਟ ਨੂੰ। ਹਮੇਸ਼ਾ ਇਹ ਸਵਾਲ ਤੁਹਾਨੂੰ ਪੁੱਛਣੇ ਚਾਹੀਦੇ ਆ, ਅਦਰਵਾਈਜ਼ ਤੁਹਾਨੂੰ ਫਿਰ ਸੈਕਸ਼ਨ 8 ਜਾਂ ਸੈਕਸ਼ਨ 21 ਤੁਹਾਨੂੰ ਦੇਣਾ ਪੈਣਾ, ਉਹ ਬਹੁਤ ਟਾਈਮ ਲੱਗ ਜਾਂਦਾ। ਫਿਰ it takes ages to go through those procedures. So please ਮੈਂ ਫਿਰ ਆਪਣੇ ਸਰੋਤਿਆਂ ਨੂੰ ਕਹਿੰਦਾ ਆ, ਆਪਣੇ ਜਿਹੜੇ ਟੈਨੈਂਸੀ ਰੈਫਰੈਂਸ ਚੈੱਕ ਹੁੰਦੇ ਆ, you must check these tenant references over, you must check them. ਕੋਈ ਨਹੀਂ, ਲੱਗ ਜਾਣ ਤੁਹਾਡੇ 20 ਪਾਉਂਡ 25 ਪਾਉਂਡ ਲੱਗ ਜਾਣ, ਪਰ ਐਟਲੀਸਟ ਤੁਹਾਨੂੰ ਪਤਾ ਜਿਹੜਾ ਤੁਹਾਡਾ ਟੈਨੈਂਟ ਹੋਣਾ ਨਾ, ਉਹ ਵਧੀਆ ਟੈਨੈਂਟ ਆ। ਅਦਰਵਾਈਜ਼ ਤੁਸੀਂ ਚੇਸ ਕਰਦੇ ਰਹਿਣਾ ਫੋਨ ਤੇ ਫੋਨ। ਬਿੱਲਾ ਭਾਜੀ ਨਹੀਂ ਸਾਡਾ ਮਿਲਦਾ, ਬਿੱਲਾ ਭਾਜੀ, ਹਾਂ ਬਿੱਲਾ ਭਾਜੀ ਤਾਂ ਵਿਚਾਰਾ ਸੁੱਤਾ ਪਿਆ ਹੋਣਾ, ਤੁਸੀਂ ਕਹਿੰਦੇ ਬਿੱਲੇ ਭਾਜੀ ਨੂੰ ਅਸੀਂ ਫੋਨ ਕਰਨਾ। ਅਦਰਵਾਈਜ਼ ਤੁਹਾਨੂੰ ਨੋਟਿਸ ਭੇਜ ਕੇ ਇਸ ਕੰਟਰੀ ਦੇ ਵਿੱਚ ਹੈ ਨਾ ਪ੍ਰੋਪਰਟੀ ਤੁਸੀਂ ਕਾਬੂ ਕਰਨੀ ਹੋਵੇ ਫਿਰ ਵਾਪਸ। ਕਈ ਲੋਕਾਂ ਦੇ 2-2 ਸਾਲ ਲੱਗੇ ਆ, 2-2 ਸਾਲ। ਤਾਂ ਹੀ ਮੇਰੇ ਬਜ਼ੁਰਗੋ ਤੁਹਾਡੇ ਕੋਲ ਤਾਂ ਮੇਰੇ ਨਾਲ ਜ਼ਿਆਦਾ ਐਕਸਪੀਰੀਅੰਸ ਆ। ਮੈਂ ਅੱਜ ਮੇਰਾ ਇਹ ਚੀਜ਼ਾਂ ਸੁਣ ਕੇ ਨਾ ਲੋਕਾਂ ਦੀ ਪਤਾ ਨਹੀਂ ਮੈਂ ਸੌਫਟ ਹਾਰਟਡ ਆ, ਪਰ ਜਦ ਮੈਂ ਆਪਣੇ ਸੁਣਦਾ ਨਾ ਸਪੈਸ਼ਲੀ ਜਿਹੜੇ ਬਜ਼ੁਰਗਾਂ ਦੇ, ਉਹ ਰੈਂਟ ਇੰਨਾ ਮਾਰ ਦਿੱਤਾ, 7,000 ਸਾਡਾ ਰੈਂਟ ਦੇਣੇ ਵਾਲਾ ਆ, 8,000 ਸਾਡਾ ਰੈਂਟ ਦੇਣੇ ਵਾਲਾ ਆ। ਸਾਨੂੰ ਪਤਾ ਕੀ ਬੀਤਦੀ ਹੈ ਬੰਦਿਆਂ ਦੇ ਵਿੱਚ, ਆਪਣੇ ਸਰੋਤਿਆਂ ਦੇ ਵਿੱਚ। ਸੋ ਪਲੀਜ਼ ਨਾ ਸਾਡਾ ਕੋਈ ਟੈਨੈਂਟ ਉਹਦੇ ਵਿੱਚ ਨਾ ਫਾਇਦਾ ਉਠਾਵੇ, ਨਾ ਸਾਡਾ ਲੈਂਡਲੋਡ। ਹੁਣ ਤੁਸੀਂ ਲੈਂਡਲੋਡ ਆ ਨਾ, ਤੁਸੀਂ ਪਲੀਜ਼ ਟੈਨੈਂਟਾਂ ਦੀ ਲੁੱਕ ਆਫਟਰ ਵੀ ਕਰੋ। ਆਪਣੇ ਟੈਨੈਂਟਾਂ ਦੀ ਹਮੇਸ਼ਾ ਲੁੱਕ ਆਫਟਰ ਕਰਨੀ ਚਾਹੀਦੀ ਹੈ। ਤੁਸੀਂ ਉਹਨਾਂ ਦੀ ਲੁੱਕ ਆਫਟਰ ਕਰੋਗੇ, ਉਹ ਤੁਹਾਡਾ ਘਰ ਵਧੀਆ ਤੇ ਵਧੀਆ ਰੱਖੂਗੇ। ਮੇਰੇ ਐਕਸਪੀਰੀਅੰਸ ਤੋਂ ਮੈਂ ਤਾਂ ਇਹ ਕਹਿੰਦਾ ਨਾ, ਮੇਰਾ ਜਿਹੜੇ ਮੇਰੇ ਟੈਨੈਂਟ ਵੀ ਹੁੰਦੇ ਆ ਨਾ, ਸਾਡੇ ਟੈਨੈਂਟ ਹੁੰਦੇ ਆ, ਅਸੀਂ ਤਾਂ ਉਹਨਾਂ ਨੂੰ ਭਰਾਵਾਂ ਵਾਂਗੂ ਰੱਖੀਦਾ। ਇਹ ਨਹੀਂ ਹਾਂ ਜਦੋਂ ਪਹਿਲਾ ਟੈਨੈਂਟ ਆ ਗਿਆ ਅਸੀਂ ਉਹਨਾਂ ਨੂੰ ਪਹਿਲੇ ਜੱਫੀਆਂ ਪਾਉਣ ਲੱਗ ਪਈਏ, ਹਾਂਜੀ ਕਰਾ ਖਾ ਲਓ ਜੀ ਆ ਕੇ। ਹਾਂ, ਇਹ ਨਹੀਂ ਮੈਂ ਕਹਿੰਦਾ। ਮੇਰਾ ਮਤਲਬ ਇਹ ਹੈਗਾ ਰੈਫਰੈਂਸ ਚੈੱਕ ਕਰਕੇ। ਪਰ ਜਿਹੜਾ ਕਿਸੇ ਦੀ ਨੀਤ ਚੰਗੀ ਆ, ਉਹਦਾ ਸਾਨੂੰ ਉੱਦੀ ਦਿਸ ਜਾਂਦਾ ਹੈ, ਇਹ ਬੋਲੀ ਤੋਂ ਪਤਾ ਲੱਗ ਜਾਂਦਾ ਹੈ। ਪਰ ਫਿਰ ਵੀ ਇਹਦਾ ਮਤਲਬ ਇਹ ਨਹੀਂ ਨਾ ਤੁਸੀਂ ਰੈਫਰੈਂਸ ਚੈੱਕ ਨਹੀਂ ਕਰਨਾ, ਰੈਫਰੈਂਸ ਚੈੱਕ ਫਿਰ ਵੀ ਕਰਨੀ ਹੈ। ਹੁਣ ਅਸੀਂ ਜਾਵਾਂਗੇ ਬ੍ਰੇਕ ਤੇ। ਜਿਹੜਾ ਬ੍ਰੇਕ ਹੈਗਾ ਆ, ਅਸੀਂ ਕਪਲ ਆਫ ਮਿੰਟਸ ਦੀ ਬ੍ਰੇਕ ਹੋਊਗੀ। ਫਿਰ ਜਿਹੜਾ ਸੈਕੰਡ ਹਾਫ ਦੇ ਵਿੱਚ ਅਸੀਂ ਗੱਲ ਕਰਾਂਗੇ ਕਿੱਦਾਂ ਦੇ ਤੁਹਾਨੂੰ ਸਵਾਲ ਪੁੱਛਣੇ ਚਾਹੀਦੇ ਆ ਪ੍ਰੋਪਰਟੀ ਲਈ, ਕੀ ਪੁੱਛਣਾ ਚਾਹੀਦਾ ਏਜੰਟ ਨੂੰ। ਹੁਣ ਅਸੀਂ ਜਾਂਦੇ ਬ੍ਰੇਕ ਤੇ, ਆ ਗਏ ਮੈਂ ਵਾਪਸ। ਤਾਂ ਮੈਂ ਹੈਗਾ ਤੁਹਾਡਾ ਪਵਨ ਸੋਢੀ, ਜੋ ਸੋਢੀ ਐਸਟੇਟ ਏਜੰਟਸ ਤੋਂ। ਐਵਰੀ ਸਿੰਗਲ ਫਰਾਈਡੇ, ਜੋ ਹਰੇਕ ਸ਼ੁੱਕਰਵਾਰ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਹਾਂ 8 ਵਜੇ ਤੋਂ ਲੈ ਕੇ 9 ਵਜੇ ਤੱਕ। That's 8 o'clock to 9 o'clock. Every single Fridays we'll be talking about property discussions, your property in the UK's, properties in India, and we'll be talking live. So make sure you watch every single Friday, 8 o'clock to 9 o'clock. God bless and Sat Sri Akal.
ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹੈਗਾ ਤੁਹਾਡਾ ਪਵਨ ਸੋਢੀ ਜੋ ਸੋਢੀ ਐਸਟੇਡੀਅਨਸ ਤੋਂ ਐਵਰੀ ਸਿੰਗਲ ਫਰਾਈਡੇ ਜੋ ਹਰੇਕ ਸ਼ੁੱਕਰਵਾਰ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਹਾਂ 8 ਵਜੇ ਤੋਂ ਲੈ ਕੇ 9 ਵਜੇ ਤੱਕ। That's 8 o'clock to 9 o'clock. Every single Fridays we'll be talking about property discussions, your property in the UK's, properties in India, and we'll be talking live. So make sure you watch every single Friday, 8 o'clock to 9 o'clock. God bless and Sat Sri Akal. ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹੈਗਾ ਤੁਹਾਡਾ ਪਵਨ ਸੋਢੀ ਜੋ ਸੋਢੀ ਐਸਟੇਡੀਅਨਸ ਤੋਂ ਐਵਰੀ ਸਿੰਗਲ ਫਰਾਈਡੇ ਜੋ ਹਰੇਕ ਸ਼ੁੱਕਰਵਾਰ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਹਾਂ 8 ਵਜੇ ਤੋਂ ਲੈ ਕੇ 9 ਵਜੇ ਤੱਕ। That's 8 o'clock to 9 o'clock. Every single Fridays we'll be talking about property discussions, your property in the UK's, properties in India, and we'll be talking live. So make sure you watch every single Friday, 8 o'clock to 9 o'clock. God bless and Sat Sri Akal. ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹੈਗਾ ਤੁਹਾਡਾ ਪਵਨ ਸੋਢੀ ਜੋ ਸੋਢੀ ਐਸਟੇਡੀਅਨਸ ਤੋਂ ਐਵਰੀ ਸਿੰਗਲ ਫਰਾਈਡੇ ਜੋ ਹਰੇਕ ਸ਼ੁੱਕਰਵਾਰ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਹਾਂ 8 ਵਜੇ ਤੋਂ ਲੈ ਕੇ 9 ਵਜੇ ਤੱਕ। That's 8 o'clock to 9 o'clock. Every single Fridays we'll be talking about property discussions, your property in the UK's, properties in India, and we'll be talking live. So make sure you watch every single Friday, 8 o'clock to 9 o'clock. God bless and Sat Sri Akal. जी सज्जनों प्यारिओ, होपफुली मैं कहन लगा सी तुसीं चाह दा कप तुसीं बना लिया होना, पर इन्ना छेती दा पता तो पानी नहीं उबलदा, चाह किद्दां पीनी आ। पर चलो कोई ना, थोड़ा टाइम रहिंदा। ये देखो जिहड़े साडे शो हुंदे आ ना, ये बहुत थोड़ा टाइम साडे कोल हुंदा, ओनली 45 मिनट to 50 मिनट हुंदा तकरीबन शो दे विच। सो अगेन वंस अगेन किसी ने क्वेश्चन पुछने आ, तुसीं अपना दसना, तुसीं अपना भी दस सकते हैं, एक्सपीरियंस भी दस सकते हैं। तुसीं कोई होर क्वेश्चन पुछना होवे लैटिंग बारे जां प्रॉपर्टी मैनेजमेंट बारे, तुसीं वो भी सवाल पुछ सकते हो। हुण असीं गल करन लगे हैगे आ, जद तुसीं प्रॉपर्टी किसी एजेंट नूं देनी आ तुहानूं की क्वेश्चन पुछने चाहिए। और जिद्दां तुसीं इंडिया दे विच जमीन हाले ते देनी होवे, तुसीं उन्हां नूं किद्दां दे क्वेश्चन पुछदे हुंदे आ, की सवाल तुसीं उन्हां नूं करदे हुंदे आ। सेम चीज़ इत्थे आ। First thing what you should look at is, in my opinion, is ਉਹ ਜਿਹੜਾ ਤੁਹਾਡਾ ਲੈਟਿੰਗ ਏਜੰਟ ਆ ਜਾਂ estate agent ਆ, ਉਹਦੇ ਕੋਲ ਤਕਰੀਬਨ ਕਿੰਨਾ ਐਕਸਪੀਰੀਅੰਸ ਹੈਗਾ। I think because देखो ਜਿਹੜਾ थोड़ा मोटा एक्सपीरियंस ਹੁੰਦਾ ना, मैं ये नहीं कहना ਜਿਹੜੇ नमें आए उन्होंने कोई एक्सपीरियंस, मैं ये नहीं करना। हाँ, ये ना सोचन लग पे मैं कहना हाँ, मेरा मतलब कहने का ये आ, ये थोनों हमेशा पूछना चाहिए किन्ना थोड़ा ਜਿਹੜੇ ਤੁਸੀਂ ट्रस्ट कर रहे हैं और ਤੁਸੀਂ किद्दां ट्रस्ट करते हैं, उन्होंने को किन्ना ਉਹਦਾ ਕੀ हिस्टरी आ, किन्ने चेर ਦੇ ਕਰਦੇ ਆ। दूजी चीज़ हैगी आ, ਉਹ ਕਿੱਦਾਂ ਦੀ ਤੁਹਾਨੂੰ ਸਰਵਿਸ ਦਿੰਦੇ ਆ, ਪਰਸਨਲ ਸਰਵਿਸ ਦਿੰਦੇ ਆ। Do they answer your phone? Do they communicate with you? ਸਾਫ ਸੁਥਰੀ ਗੱਲ ਤੁਹਾਨੂੰ ਕਰਦੇ ਆ। ਤੀਜੀ ਚੀਜ਼, ਉਹ ਕਿੱਦਾਂ ਦੇ ਤੁਹਾਨੂੰ ਰੈਫਰੈਂਸ ਬਣਾ ਕੇ ਦਿੰਦੇ ਆ। ਜਿਹੜੇ ਤੁਹਾਡੇ ਰੈਫਰੈਂਸ ਆ, ਮੈਂ ਵਾਪਸ ਫਿਰ ਉਸ ਚੀਜ਼ ਪਹਿਲਾਂ ਪੁਆਇੰਟ 'ਤੇ ਆ ਕੇ ਮੈਂ ਤੁਹਾਨੂੰ ਗੱਲ ਕੀਤੀ ਸੀ 5ਵੇਂ ਨੰਬਰ 'ਤੇ ਸ਼ੋਅ ਦੇ ਪਹਿਲਾਂ, ਕਿੱਦਾਂ ਦੇ ਰੈਫਰੈਂਸ ਆ। ਕਿ ਜਿਹੜੇ ਰੈਫਰੈਂਸਿਸ ਹੁੰਦੇ ਆ ਉਹ ਵੈਰੀ ਉਹ ਕਿੱਦਾਂ ਤੁਹਾਡੀ ਰੈਫਰੈਂਸ ਕਰਦੇ ਆ। ਫੁੱਲ ਰੈਫਰੈਂਸ ਚੈੱਕ ਕਰਦੇ ਆ, ਪਾਰਟ ਰੈਫਰੈਂਸ ਚੈੱਕ ਕਰਦੇ ਆ, ਸਟੈਂਡਰਡ ਕਰਦੇ ਆ। because you get lots of one ਜਿਹੜਾ especially these days ਜਿਹੜੇ letting agent ਹੁੰਦੇ ਆ, there's lots of varieties of tenancy referencing companies। 3 ਪਾਉਂਡ ਵਾਲੇ ਵੀ ਹੁੰਦੇ ਆ, 5 ਪਾਉਂਡ ਵਾਲੇ ਵੀ ਹੁੰਦੇ ਆ, 8 ਪਾਉਂਡ ਵਾਲੇ ਵੀ ਹੁੰਦੇ ਆ, 16 ਪਾਉਂਡ ਵਾਲੇ ਵੀ ਹੁੰਦੇ ਆ, 25 ਪਾਉਂਡ ਵਾਲੇ ਵੀ ਹੁੰਦੇ ਆ। but it's up to you that
agent, you must ask them these questions. ਭਾਜੀ ਤੁਸੀਂ ਕਿੱਦਾਂ ਦੇ ਉਹ brother sister ਤੁਸੀਂ ਸਾਡੀ ਕਿੱਦਾਂ ਦੀ reference check ਕਰੋਗੇ? These are vital. ਤੁਸੀਂ services ਕੀ provide ਕਰਦੇ ਆ? ਕਿਵੇਂ services provide ਕਰਦੇ ਆ? What are you going to do for us? Are you going to do as a find only? Are you going to do part management? Are you going to do full management? What are you going to do for us? So ਉਹਦੇ ਵਿੱਚ ਇਹ ਵੀ ਹੁੰਦਾ, you need to look at is they have to drill down. This is for the youngsters now. You have to drill down to the point and always get it in writing. You must get these things in writing. ਇਹ ਨਹੀਂ ਹਾਂ ਸੀ ਜੋ ਮੂੰਹ ਜਵਾਨੀ ਕਰ ਲਿਆ. You must get these in writing. ਪਹਿਲਾਂ ਤਾਂ ਹੁਣ ਜੇ ਨੈਕਸਟ ਵਨ ਹੈ ਨਾ ਮੈਂ ਕਰਨ ਲੱਗਾ ਹੁਣ ਇਹ ਤਾਂ ਆਪਣੇ ਬੰਦੇ ਤਾਂ ਹੋਰ ਪੁੱਛਣ ਨਾ ਪੁੱਛਣ ਭਾਈ ਤੁਹਾਡੇ ਚਾਰजेस ਕਿੰਨੇ ਆ ਇਹ ਜਿਹੜੇ ਚਾਰजेस ਹੁੰਦੇ ਆ ਨਾ ਇਹ ਵੀ ਤੁਹਾਨੂੰ ਪੁੱਛਣ ਜਾਂਦੇ because they could be charging lots of different varieties of charges for different packages. So you must ask them ਇਹ ਨਾ ਬਾਅਦ ਵਿੱਚ ਕੰਟਰੈਕਟ ਸਾਈਨ ਕਰਕੇ 3 ਮਹੀਨਿਆਂ ਦਾ ਪਹਿਲਾਂ ਹੀ ਰੈਂਟ ਤੁਹਾਡਾ ਕੋਲ ਲੈ ਲਵੇ ਫਿਰ ਤੁਸੀਂ ਕਹਿੰਦਾ ਹਾਏ ਸਾਡਾ ਹਾਏ ਫਿਰ ਤੁਸੀਂ ਪਿੱਟੋਗੇ ਠੀਕ ਨਹੀਂ you must ask the rent charges. ਕੋਈ additional fees ਤਾਂ ਨਹੀਂ ਤੁਹਾਨੂੰ ਦੇਣੇ ਵਾਲੀ ਉਹਦੇ ਚ ਕੀ ਤੁਹਾਡਾ ਇਨਕਲੂਡਡ ਆ ਮੈਂ ਤੁਹਾਨੂੰ ਇੱਕ ਹਿੰਟ ਦਿੰਦਾ ਜਿਹੜੇ ਰੈਫਰੈਂਸ ਚੈੱਕ ਹੁੰਦੇ ਆ ਨਾ ਜਿਹੜੇ ਫॉर एग्जांपल ਅਸੀਂ ਕਰਦੇ ਹੁੰਦੇ ਆ ਉਹ 16 20 ਪਾਉਂਡ ਦੇ ਹੁੰਦੇ ਆ ਅਸੀਂ ਉੱਪਰ ਕੁਝ ਬਣਾਈਦਾ ਨਹੀਂ ਹੁੰਦਾ ਅਸੀਂ ਖੁੱਲਾ ਗੱਲ ਕਰ ਸਕਦੇ ਬਿਕਾਜ਼ ਸਾਡੇ ਕੋਲ ਕੋਈ ਹਾਈਡ ਕਰਨੇ ਨੂੰ ਕੁਝ ਹੈ ਹੀ ਨਹੀਂ we don't hide anything we don't need to hide anything. Reference check करने दा the reference checks is for me is the most important. So these are the things you need to also look at. What does थोड़ी जेरी marketing आ तुझे कितना दी marketing करते हैं? What do you provide in your service? ਤੁਸੀਂ ਕਿਹੜੇ ਵੈਬਸਾਈਟ 'ਤੇ ਆ ਜਾਂ ਤੁਸੀਂ ਫॉर एग्जांपल ਕੀ ਤੁਹਾਡੀ ਮਾਰਕੀਟਿੰਗ ਹੈਗੀ ਤੁਸੀਂ ਆਪਣੇ ਸ਼ਾਪ ਵਿੰਡੋ 'ਚ ਕਰਦੇ ਆ ਇਹ ਚੀਜ਼ਾਂ ਹੈਗੀਆਂ ਐਵਰੇਜ ਤੁਹਾਨੂੰ ਰੈਂਟ ਪ੍ਰੋਪਰਟੀ ਚੜਾਉਣੇ ਨੂੰ ਕਿੰਨਾ ਕੁ ਚਿਰ ਲੱਗ ਜਾਂਦਾ ਐਵਰੇਜ ਪ੍ਰੋਪਰਟੀ ਚੜਾਉਣੇ ਨੂੰ how long does it take you? ਹੁਣ ਮੈਂ ਆਪਣੀ ਖੁਦ ਦੀ ਗੱਲ ਕਰਾਂ in certain areas ਪੁੱਛੋ ਨਾ ਉਹਦਾ 10 ਬੰਦੇ ਪ੍ਰੋਪਰਟੀ ਦੇ ਪਿੱਛੇ ਹੁੰਦੇ ਆ but what takes the time is references. It can take up to 5 working days. That's right, 5 working days matlab ਇਹ ਆ Monday, Tuesday, Wednesday, Thursday, Friday ਉਹਨਾਂ ਨੂੰ working days ਕਹਿੰਦੇ ਪੰਜਾਬੀ ਚ ਮੈਂ ਕਹਿਣਾ ਨਹੀਂ ਪਰ Monday, Tuesday, Wednesday, Thursday, Friday are called working days. ਇਹ ਨਹੀਂ ਹਾਂ ਤੁਸੀਂ ਏਜੰਟ ਨੂੰ ਤੰਗ ਕਰਕੇ ਫੋਨ ਦਿਨ ਰਾਤ ਉਹਨੂੰ ਘੁਮਾਈ ਜਾਓ ਕਿੱਦਾਂ ਭਾਈ ਕੁਝ ਪਤਾ ਲੱਗਿਆ ਸਾਡਾ ਇਹ ਹਾਂ ਸੋ ਵਰਕਿੰਗ ਡੇਜ਼ ਇਹ ਹੁੰਦੇ ਕਿ ਜਿਹੜੀ ਉਹ ਕੰਪਨੀਆਂ ਹੁੰਦੀਆਂ ਉਹ ਸਿਰਫ Monday to Friday ਕੰਮ ਕਰਦੇ ਆ generally tenant preference company generally I'm talking on a general level. Jad again as a tenant jad ਤੁਸੀਂ tenant ਹੁੰਦੇ ਆ ਤੁਸੀਂ ਇਹ ਵੀ ਪੁੱਛਣਾ ਚਾਹੀਦਾ ਸੀ ਕਦੇ ਸਾਨੂੰ ਰਿਵਿਊ ਕਰਨਾ ਹੋਵੇ ਉਹਦੇ ਕਿੰਨੇ ਪੈਸੇ ਲੱਗਦੇ ਆ ਰਿਵਿਊ ਕਰਨੇ ਦੇ because ਉਹਦੇ ਵਿੱਚ ਸਮਟਾਈਮਸ ਟਾਈਮ ਵੀ ਲੱਗਦਾ ਤਾਂ ਤੁਸੀਂ ਫਿਰ ਰਿਵਿਊ ਕਰਦੇ ਆ ਤੁਸੀਂ ਹੋਰ ਕਿਸੇ ਥੱਲੇ ਪ੍ਰੋਪਰਟੀ ਨਾਮ ਟੈਨੈਂਸੀ ਕਰਨੀ ਹੁੰਦੀ ਫਿਰ ਤੁਹਾਨੂੰ ਉਹਦੇ ਟੈਨੈਂਸੀ ਰੈਫਰੈਂਸ ਚੈੱਕ ਕਰਨੇ ਹੁੰਦੇ ਆ
You have to go through all that again. Yeah, these are the things. These are very, very important. You know, what screening measures do you take in place? Again, tenant reference check is one of those things. How do you calculate the valuation? Sometimes जब मैं स्पेशली अपने बंदे दे मैं असी जाईदा हुंदा घरा च जाईदा हुंदा वैल्यूएशन ना करन मैनूं बड़ा हासा आदा हुंदा प्रॉपर्टी हुंदी 4 लाख दी पर मैनूं 5.5 लाख मैं पता नहीं कित्थों लियाता है नहीं 2 लाख उधर उधर मैं कहा कोई नहीं 2 लाख ही आ ऐदां नहीं चलदा इत्थे ਤੁਸੀਂ ਇਹ ਸੋਚੋ ਜਿਹੜੇ ਤੁਹਾਡੇ ਲੈਣੇ ਵਾਲੇ ਹੁੰਦੇ ਆ ਨਾ ਉਹ ਸਮਾਂ ਤੁਹਾਡੇ ਨਾਲ ਜ਼ਿਆਦਾ ਕਲੈਵਰ ਹੁੰਦੇ ਆ ਮੈਂ ਪਹਿਲੇ ਸ਼ੋਅ ਤੇ ਇੱਕ ਦਿਨ ਇਹ ਮੈਂ ਤੁਹਾਨੂੰ ਜਦ ਮੈਂ ਸ਼ੋਅ ਸ਼ੁਰੂ ਕੀਤਾ ਸੀ ਮੈਂ ਤੁਹਾਨੂੰ ਪਹਿਲਾ ਚੀਜ਼ ਇਹ ਤੁਹਾਨੂੰ ਸਮਝਾਈ ਸੀ ਪਹਿਲੇ ਹੀ ਚੀਜ਼ ਇਹ ਮੈਂ ਤੁਹਾਨੂੰ ਸਮਝਾਈ ਸੀ ਮੈਂ ਜਦ ਤੁਸੀਂ ਪ੍ਰਾਪਰਟੀ ਲਾਉਂਦੇ ਆ doesn't matter if it's for sale or to buy don't overprice it overprice कदी नहीं करनी चाहिए पर जिन्ना मैं अपने भरावां नूं दसदा जिन्ना मैं अपने ਸਰੋਤਿਆਂ ਨੂੰ फॉर एग्जांपल अपने स्पैशली पंजाबी बंदियां नूं दसदा हुंदा ਇਹ ਹੋਰ ਉੱਪਰ ਨੂੰ ਪ੍ਰਾਈਸ ਚੱਕ ਦਿੰਦੇ ਆ ਭਾਈ ਏਜੰਟ ਆਇਆ ਸੀ ਏਜੰਟ ਕਹਿੰਦਾ ਹਨਾ ਤੁਸੀਂ ਹੁਣ ਲਾ ਦਿਓ ਘਰ ਹੁੰਦਾ 4 ਲੱਖ ਦਾ ਏਜੰਟ ਕਹਿੰਦਾ ਤੁਸੀਂ ਚਲੋ ਲਾ ਕੇ 5.5 ਦਾ ਲਾ ਕੇ ਦੇਖ ਲਿਓ ਮੈਂ ਕਿਹਾ ਭਰਾ ਸਾਨੂੰ ਹੱਥ ਜੋੜ ਦਿਓ ਆਪਾਂ ਤੇ ਇਹ ਕੰਮ ਨਹੀਂ ਹੋਣਾ ਹੈਗਾ so right value doesn't matter if it's to buy or if it's to rent हमेशा राइट वैल्यू होनी चाहिए तुसी राइट वैल्यू लाओगे समो थानू 100 200 300 थानू शायद ज़्यादा मिल जाए रेंटिंग दे विच तुहाडा ही फायदा होना होर किसी का फायदा नहीं होना तुहाडा ही होना इस विच जिहड़ा टेनेंसी एग्रीमेंट हुंदा साको काफ़ी आधे लोग पहले कहते होंगे आर वी अलाउड टू यूज आवर ओन टेनेंसी एग्रीमेंट ਜਿਹੜਾ ਟੈਨੈਂਸੀ एग्रीमेंट ਹੁੰਦਾ उसे अपना खुद यूज कर सकते हैं you know ideally they should always use in my opinion the letting agents one because for example जब असी टेनेंसी एग्रीमेंट बनाई दी आ असी हमेशा सलिसिटर के थ्रू करीदा और जो साढ़े टेनेंसी एग्रीमेंट भी जबरदस्त होंगे और सलिसिटर ओवरलुक साडा हर एक तकरीबन तुसीं कह सकते टेनेंसी एग्रीमेंट होंगी हम कई करते कई नहीं लोग करते बिकॉज वी टेक दिस बिजनेस वेरी वेरी सीरियसली असी दूसरे लोगों दी प्रॉपर्टी नाल डील करते हैं ये कोई खेल नहीं हैगी ये कोई दूसरा नहीं हैगा बिकॉज ये चाहते असी साडे ਸਰੋਤਿਆਂ सानू साडे उपर विश्वास करते आ सानू जिन्ना भी हो सकता इंसानियत तौर पर यह नहीं हमेशा होंदा जो पेपर के तौर पर होंदा इंसानियत के तौर पर उन्हें सानू विश्वास किया साडी उन्होंने लुक आफ्टर ठोक के करनी चाहिए है खुल के करनी चाहिए है हम मैं ये भी इधर देखे है लोग जाना असी एजेंट के मोहरे लंघना होंदा एजेंट लंघना होंदा पहले ही डर जाते देख के उन्हें रोड उधर मैं कहना बड़ा तेज था अगे अगे ढांगू फड़िया होंदा आ तो ढांगू भी नहीं फड़िया फिर कहते उधर दा देखना बाद हाय भाजी मेरी लत्त दुखे थी फिर दौड़ते नहीं जाना जिदा मैराथन होंदी है सो मेरे वीरो ये चीज़ा बहुत इंपोर्टेंट मैं थोड़ा दस नहीं सकता किनिया चीज़ा इंपोर्टेंट होंदियां एक सवाल अपने एजेंट नूं पुछने जिहड़ा कोई असली जिहड़ा
ਦਿਲ ਦਾ ਚੰਗਾ ਏਜੰਟ ਹੋਵੇ ਨਾ, ਉਹ ਹਮੇਸ਼ਾ ਤੁਹਾਡੇ ਤੋਂ ਸਵਾਲ ਡਰੂਗਾ ਨਹੀਂ ਤੁਹਾਨੂੰ ਦੇਣੇ ਨੂੰ। ਉਹ ਖੁੱਲ ਕੇ ਤੁਹਾਨੂੰ ਦਊਗਾ, ਖੁੱਲ ਕੇ। ਜੇ ਇਹ ਵੀ ਤੁਸੀਂ ਪੁੱਛਣਾ ਚਾਹੁੰਦੇ ਆ, ਅਸੀਂ ਤੁਹਾਨੂੰ ਫੋਨ ਕਰਨਾ ਏਜੰਟ ਨੂੰ, ਅਸੀਂ ਤੁਹਾਨੂੰ ਕਿੰਨੀ ਵਾਰੀ ਕਰ ਸਕੀਏ। ਇਨਫੈਕਟ ਅੱਜ ਸਾਡੇ ਕੋਲ ਕਿਸੇ ਦਾ ਫੋਨ ਆਇਆ, ਭਾਜੀ ਸਾਡਾ ਏਜੰਟ ਫੋਨ ਹੀ ਨਹੀਂ ਚੱਕਦਾ। ਪਹਿਲਾਂ ਪ੍ਰੀਤਾ ਸੀਗਾ, ਹੁਣ ਡੀਲ ਕਰਦਾ, ਹੁਣ ਸਾਈਮਨ ਆ ਗਿਆ। ਹੁਣ ਪਹਿਲਾਂ ਅਸੀਂ ਪ੍ਰੀਤੇ ਨੂੰ ਫੋਨ ਕਰਦੇ ਸੀ, ਪ੍ਰੀਤਾ ਹੁਣ ਪਹਿਲਾਂ ਤਾਂ ਸਾਡਾ ਘਰ ਚਾੜਨੇ ਨੂੰ ਬੜਾ, ਹਾਂਜੀ ਹਾਂਜੀ ਅਸੀਂ ਤਾਂ ਕਰ ਦੇਵਾਂਗੇ। ਲੈ ਤੁਸੀਂ ਦੇਖਦੇ ਕਿਉਂ ਆ? ਹੁਣ ਉਹ ਪ੍ਰੀਤਾ ਮਿਲਦਾ ਨਹੀਂ ਹੈਗਾ। ਪਹਿਲਾਂ ਤੁਹਾਨੂੰ they promise you the world saying ਹਾਂਜੀ ਤੁਸੀਂ ਮੈਨੂੰ ਕੋਈ ਵੀ ਟਾਈਮ ਫੋਨ ਕਰ ਲਿਓ। ਆ ਦੇਖੋ ਤੁਹਾਡੇ, ਮੈਂ ਐਵੇਂ ਨਹੀਂ ਕਹਿੰਦਾ, ਰੱਬ ਨੇ ਦੇ ਨਾਲ ਸਾਨੂੰ ਤਾਂ ਆ ਦੇਖੋ ਤੁਹਾਡੇ ਇੱਥੇ ਸ਼ੱਕ ਮੈਂ ਸ਼ੋਅ ਕਰਦਾ, ਮੇਰੇ ਕੋਲ ਦੋ ਫੋਨ ਮੈਂ ਇੱਥੇ ਰੱਖੇ ਹੋਆ, ਦੋ ਫੋਨ ਸਾਨੂੰ ਰੱਖਣੇ ਪੈਂਦੇ ਆ। ਅਸੀਂ ਕੋਈ ਡਾਨੇ ਵਾਲੀ ਗੱਲਾਂ ਨਹੀਂ ਕਰਦੇ, ਅਸੀਂ ਤੁਹਾਡੇ ਸਾਹਮਣੇ ਗੱਲ ਕਰਦੇ ਹਾਂ, ਕਿਉਂਕਿ ਅਸੀਂ ਸੱਚਾਈ ਦੇ ਵਿੱਚ ਬਿਲੀਵ ਕਰਦੇ ਹਾਂ। ਕਿ ਮੈਂ ਤੁਹਾਨੂੰ ਆਪਣਾ ਮੰਨਦਾ, ਮੈਂ ਤੁਹਾਨੂੰ ਆਪਣੀ ਫੈਮਿਲੀ ਮੰਨਦਾ, ਤਾਂ ਹੀ ਮੈਂ ਚੀਜ਼ਾਂ ਤੁਹਾਨੂੰ ਮੈਂ ਦੱਸਦਾ। ਕਿ ਹੈ ਤਾਂ ਅਸੀਂ ਇੱਕ ਕਮਿਊਨਿਟੀ ਹਾਂ, which doesn't matter what you are। ਤੁਸੀਂ ਪੰਜਾਬੀ ਆ, ਤੁਸੀਂ ਬਿਲੀਵ ਨਹੀਂ ਕਰਦੇ, ਮੇਰੇ ਸ਼ੋਅ ਇੰਨੇ ਡਿਫਰੈਂਟ ਕਮਿਊਨਿਟੀ ਸਾਡੇ ਸ਼ੋਅ ਸਾਡੇ ਮੇਰੇ ਵਾਚ ਕਰਦੇ ਆ। ਜਦੋਂ ਮੈਂ ਬਾਹਰ ਫੋਰ ਐਗਜ਼ਾਮਪਲ ਸ਼ਾਪਿੰਗ ਜਾਣਾ ਹੁੰਦਾ ਜਾਂ ਕਿਤੇ ਜਾਣਾ ਹੁੰਦਾ, ਬਿਫੋਰ ਲਾਸਟ ਵੀਕ ਮੈਂ ਵੈਸਟਫੀਲਡ ਗਿਆ ਸੀਗਾ ਲੰਡਨ ਦੇ ਵਿੱਚ, ਮੈਂ ਉੱਥੇ ਸ਼ਾਪਿੰਗ ਕਰਦਾ ਸੀ, ਇੰਨੇ ਲੋਕਾਂ ਨੇ ਆ ਕੇ ਮੈਨੂੰ ਜੱਫੀਆਂ ਪਾਈਆਂ। ਬੰਦਾ ਆਪਣੇ ਆਪ ਨੂੰ ਯਾਰ ਸੋਚਦਾ, ਯਾਰ ਮੈਂ ਕੁਛ ਵਧੀਆ ਕਰਦਾ, ਮੈਂ ਆਪਣੀ ਸਿਫਤਾਂ ਆਪ ਨਹੀਂ ਕਰਦਾ। ਇਹ ਜਦ ਤੁਹਾਨੂੰ ਆ ਕੇ ਲੋਕੀ ਤੁਹਾਨੂੰ ਆ ਕੇ ਕਹਿੰਦੇ ਆ ਨਾ, ਭਾਜੀ ਤੁਸੀਂ ਸਾਡੀ ਬਹੁਤ ਹੈਲਪ ਕੀਤੀ, ਸਾਡੀ ਤੁਸੀਂ ਲੋਕਾਂ, ਬਿਕਾਜ਼ ਇਹ ਮੈਂ ਚਾਹਦਾ ਜਿਹੜਾ ਅਸੀਂ ਕੋਈ ਵੀ ਸ਼ੋਅ ਕਰੀਏ, ਸਪੈਸ਼ਲੀ ਸਾਡਾ ਨਾਂ ਵੀ ਹੋ ਕੇ ਸੋਢੀ, ਉਹ ਕਾਲ ਮੁਰਖ ਦੇ ਮਤਲਬ ਤੁਸੀਂ ਕਹਿ ਸਕਦੇ ਆਪਣੇ ਸੋਢੀ ਕੌਮ ਚੋਂ ਜਾਂ ਕੁਲ ਚੋਂ, ਸਾਡਾ ਫਰਜ਼ ਬਣਦਾ ਸੀ ਜੋ ਵੀ ਕੰਮ ਕਰਨਾ ਅਸੀਂ ਸਹੀ ਤਰੀਕੇ ਦੇ ਨਾਲ ਕਰਨਾ। ਬਿਕਾਜ਼ ਅਸੀਂ ਪਹਿਲਾਂ ਡਰ ਕੇ ਕੰਮ ਕਰੀਦਾ, ਇਹ ਨਹੀਂ ਹਾਂ ਅਸੀਂ ਉਹਦੇ ਜੋ ਮੂੰਹ ਆ ਗਿਆ ਅਸੀਂ ਕਹਿ ਦੇਣਾ। ਹਮੇਸ਼ਾ ਅਸੀਂ ਡਰਦੇ ਹੁੰਦੇ ਹਾਂ। ਅਸੀਂ ਸ਼ੋਅ 'ਤੇ ਵੀ ਪਹਿਲਾਂ ਮੈਂ ਬੈਠਾ ਹੁੰਦਾ ਨਾ, ਮੇਰੇ ਤਾਂ ਹੱਥ ਕੰਬਣ ਲੱਗ ਪੈਂਦੇ ਆ। ਹਾਂ ਬੇਸ਼ੱਕ ਮੈਂ ਹੁਣ ਤੁਹਾਡੇ ਉੱਦਾਂ ਮੈਂ ਗੱਲਾਂ ਕਰਦਾ, ਪਰ ਇਹ ਮੈਂ ਤੁਹਾਨੂੰ ਰਿਐਲਿਟੀ ਕਰਦਾ, ਬਿਕਾਜ਼ ਮੈਂ ਕੁਛ ਗਲਤ ਨਹੀਂ ਕਹਿਣਾ ਚਾਹੁੰਦਾ ਤੁਹਾਨੂੰ। ਸੋ ਮੇਰੇ ਇਹ ਚੀਜ਼ਾਂ ਹਮੇਸ਼ਾ also you need to look at legal cover। ਲੀਗਲ ਕਵਰ ਕਿੱਦਾਂ ਦਾ ਹੋਣਾ ਚਾਹੀਦਾ? What type of deposit protection scheme do you use? Do you use deposit protection scheme, what we call the TPD? So these are the things ਕਿ ਜਦ ਤੁਸੀਂ ਕੋਈ ਵੀ ਪ੍ਰੋਪਰਟੀ ਦਿੰਦੇ ਆ ਰੈਂਟ ਤੇ, ਉਹ ਜਿਹੜਾ ਏਜੰਟ ਹੁੰਦਾ ਉਹਨੂੰ ਭੇਜਣੇ ਪੈਂਦੇ ਆ, ਠੀਕ ਨਹੀਂ? ਜਦ ਤੁਸੀਂ ਕੋਈ ਵੀ ਹੁਣ this week somebody came to us, sir ਭਾਜੀ ਅਸੀਂ ਤਾਂ ਫਸ ਗਏ ਦੇ ਕੇ ਰੈਂਟ। ਉਹਨਾਂ ਦਾ ਕੰਟਰੈਕਟ ਤਾਂ ਪਹਿਲਾਂ 2 ਸਾਲ ਦਾ, what did she say? 2 ਸਾਲ, I think she said 2 years, 26 months. So that's over 2, wow, that's over 2 months, that's over 2 years. Yeah, 2 years, 2 months. So these are ਜਿਹੜੇ ਆਹ length of contract, you must look at these as well. Also it's good to have an understanding ਜਿਹੜਾ ਉਹਨਾਂ ਦਾ ਪੋਰਟਫੋਲੀਓ ਹੁੰਦਾ, ਜਿਹੜੀ ਉਹ ਮੈਨੇਜ ਕਰ ਰਹੇ ਆ, ਕਿੱਦਾਂ ਦੀ ਪ੍ਰੋਪਰਟੀਆਂ ਮੈਨੇਜ ਕਰ ਰਹੇ ਆ, what type of properties are they managing? This is ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੀ ਵਾਰੀ ਮੈਂ ਤੁਹਾਨੂੰ, ਮੈਂ ਜਿੰਨੀ ਵਾਰੀ ਘੱਟ ਜ਼ਿਆਦਾ ਕਹਿੰਦਾ ਉਨੀ ਵਾਰੀ ਘੱਟ ਆ ਇਹ। ਹੁਣ ਪਹਿਲਾਂ ਤਾਂ ਆਪਣੇ ਕੋਈ ਇੱਦਾਂ ਦੇ ਟੈਲੈਂਟ ਹੈਗੇ ਆ, ਮੈਂ 100 ਵਾਰੀ ਦੱਸ ਹਟਿਆ, ਆਪਣੇ ਭਾਜੀਆਂ ਨੂੰ ਦੱਸ ਹਟਿਆ, ਬਜ਼ੁਰਗਾਂ ਨੂੰ,
ਅੰਦਰ ਤੁਸੀਂ ਨਾ ਯਾਰ ਕੱਪੜੇ ਸੁੱਕਣੇ ਪਾਇਆ ਕਰੋ, ਪਰ ਇਹ ਨਹੀਂ ਹਟਦੇ ਕਰਨੇ ਤੋਂ। ਮੈਂ ਤੁਹਾਨੂੰ ਦੱਸ ਨਹੀਂ, ਮੈਂ ਇੰਨਾ ਥੱਕ ਗਿਆ ਨਾ ਲੋਕਾਂ ਨੂੰ ਕਹਿ ਕੇ, ਜਦ ਮੈਂ ਅੰਦਰ ਪਹਿਲਾਂ ਜਾਣਾ ਉਹਨੇ ਕੱਪੜੇ ਬਸ ਸੁੱਕਣੇ ਅੰਦਰ ਪਾਈ ਜਾਣੇ, ਫਿਰ ਡੈਂਪ ਭਰ ਜਾਂਦਾ ਘਰ ਦੇ ਵਿੱਚ। ਜਦ ਫਿਰ ਅਸੀਂ ਟੈਨੈਂਟ ਨੂੰ ਕਹਿਣਾ ਭਾਜੀ ਹੁਣ ਤੁਹਾਨੂੰ ਇਹਦੇ ਪੈਸੇ ਦੇਣੇ ਪੈਣੇ ਆ। ਪਹਿਲਾਂ ਤੁਸੀਂ ਗੱਲ ਮੰਨ ਲਿਆ ਕਰੋ, ਬਿਕਾਜ਼ ਅਸੀਂ ਏਜੰਟ, ਅਸੀਂ ਕਿਸੇ ਦੀ ਸਾਈਡ ਨਹੀਂ ਲੈਂਦੇ। ਅਸੀਂ ਤੁਹਾਡੀ ਵੀ ਉਨਾ ਮੰਨਦੇ ਹਾਂ, ਟੈਨੈਂਟ ਦਾ ਵੀ ਅਸੀਂ ਉਨਾ ਹੀ, ਸਾਨੂੰ ਰਿਸਪੈਕਟ ਹੈ ਜਿੰਨੀ ਲੈਂਡਲੋਡ ਦੀ ਰਿਸਪੈਕਟ ਆ। ਇਹ ਨਾ ਸੋਚੋ ਲੈਂਡਲੋਡ ਨੂੰ ਅਸੀਂ ਜ਼ਿਆਦਾ ਰਿਸਪੈਕਟ ਕਰਦੇ ਹਾਂ। ਇਨਸਾਨੀਅਤ ਦੇ ਇਨਸਾਨ ਹੁੰਦਾ, ਇਹਦਾ ਮਤਲਬ ਇਹ ਨਹੀਂ ਹੈਗਾ ਹਾਂ ਅਸੀਂ ਲੈਂਡਲੋਡ ਲਈ ਅਸੀਂ ਕੰਮ ਕਰਦਾ, ਅਸੀਂ ਲੈਂਡਲੋਡ ਦੀ ਲੁੱਕ ਆਫਟਰ ਕਰਨੀ ਹੈ। ਅਸੀਂ ਤੁਹਾਡੀ ਵੀ ਉਨੀ ਕਰਦੇ ਹਾਂ। ਬੇਸ਼ੱਕ ਅਸੀਂ ਲੈਂਡਲੋਡ ਲਈ ਕੰਮ ਕਰਦੇ ਹਾਂ, ਸਾਡਾ ਫਰਜ਼ ਆ ਉਹਨੂੰ ਲੁੱਕ ਆਫਟਰ ਕਰਨੀ, ਉਹਦੀ ਪ੍ਰੋਪਰਟੀ ਆ, ਉਹ ਅਸੀਂ ਡਟ ਕੇ ਕਰਦੇ ਹਾਂ। ਉਹ ਵੀ ਨਹੀਂ ਮੈਂ ਮਨਾ ਕਰਦਾ, ਉਹ ਵੀ ਅਸੀਂ 24 ਘੰਟੇ ਤੁਸੀਂ ਕਹਿ ਸਕਦੇ ਡਟ ਕੇ ਉਹ ਕੰਮ ਅਸੀਂ ਕਰੀਦਾ। ਮੈਂ ਹਜੇ ਤਕਰੀਬਨ ਕੱਲ ਸਵੇਰੇ ਦਿਸ ਮੋਰਨਿੰਗ, ਚਲੋ ਮੈਂ ਆ ਰਿਹਾ ਸੀਗਾ ਸ਼ੋਅ ਤੋਂ, 2:45 ਦਾ ਮੈਨੂੰ ਟੈਨੈਂਟ ਦਾ ਫੋਨ ਆਇਆ। ਉਸ ਵੇਲੇ ਉਹਦਾ ਫੋਨ ਚੱਕ ਲਿਆ, ਭਾਈ ਹਜੇ ਤੁਸੀਂ ਸੁੱਤੇ ਨਹੀਂ? ਮੈਂ ਕਿਹਾ ਭਾਜੀ ਹਜੇ ਤਾਂ ਮੈਂ ਸ਼ੋਅ ਫਿਨਿਸ਼ ਕਰਕੇ ਆਇਆ। ਸੋ ਜਿਹੜੇ ਏਜੰਟ ਹੁੰਦੇ ਆ ਨਾ, ਜਿਹਨੇ ਦਿਲੋਂ ਕਰਨਾ ਹੁੰਦਾ, ਉਹ ਟਾਈਮ ਟੂਮ ਨਹੀਂ ਦੇਖਦੇ, ਕਦੀ ਨਹੀਂ ਦੇਖਦੇ, ਅਨਲੈਸ ਉਹ ਕਿਸੇ ਮੀਟਿੰਗਾਂ ਦੇ ਵਿੱਚ ਹੋਣ, ਜਾਂ ਕਿਸੇ ਦਾ ਵਿਆਹ ਸ਼ਾਦੀ 'ਤੇ ਆ, ਜਾਂ ਕੋਈ ਫੰਕਸ਼ਨ ਇਵੈਂਟ ਹੋਣ, ਚਲੋ ਫਿਰ ਤਾਂ ਤੁਸੀਂ ਮੰਨ ਸਕਦੇ। ਮੇਰਾ ਜਿਹੜਾ ਕੋਈ ਵੀ ਮੇਰਾ ਕਲਾਇੰਟ ਹੋਵੇ ਨਾ, ਮੈਨੂੰ ਬੇਸ਼ੱਕ 3 ਵਜੇ ਵੀ ਮੈਨੂੰ ਫੋਨ ਕਰ ਲਵੇ, ਜਾਂ 2 ਜਾਂ ਮੈਨੂੰ ਨੀਂਦ ਆਈਓ ਹੋਵੇ, ਫਿਰ ਤਾਂ ਚਲੋ ਪਤਾ ਨਹੀਂ ਲੱਗਦਾ ਕੀ ਹੁੰਦਾ ਆ। ਬੇਸ਼ੱਕ ਢੋਲ ਤਬਲੇ ਖੜਕੇ ਜਾਣ, ਮੈਨੂੰ ਤਾਂ ਫਿਰ ਵੀ ਨਹੀਂ ਕੁਛ ਪਤਾ ਲੱਗਣਾ। ਸੋ ਜਿਹੜਾ ਇਸ ਵੀਕ ਦੇ ਸ਼ੋਅ ਦੇ ਵਿੱਚ, ਹੋਪਫੁਲੀ ਆਈ ਵਾਜ਼ ਏਬਲ ਟੂ ਗੋ ਥਰੂ ਐਵਰੀਥਿੰਗ ਵਿਦ ਯੂ, ਹੋਪਫੁਲੀ ਆਈ ਵਾਜ਼ ਏਬਲ ਟੂ ਅੰਡਰਸਟੈਂਡ, ਮੇਕ ਯੂ ਅੰਡਰਸਟੈਂਡ, ਬਿਕਾਜ਼ ਇਹ ਚੀਜ਼ਾਂ ਹੈਗੀਆਂ ਬਹੁਤ ਇੰਪੋਰਟੈਂਟ ਆ, ਵੈਰੀ ਵੈਰੀ ਇੰਪੋਰਟੈਂਟ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੰਨੀ ਇੰਪੋਰਟੈਂਟ ਆ। ਇਹ ਨਾ ਤੁਸੀਂ ਮੇਰੇ ਭਰਾ ਜਾਂ ਮੇਰੇ ਭੈਣਾਂ ਜਾਂ ਮੇਰੇ ਬਜ਼ੁਰਗ, ਇਹ ਨਾ ਤੁਸੀਂ ਮੇਰੇ ਸਿਰ ਤੋਂ ਸੋਚੋ ਮੈਂ ਜਾਂ ਇਕੱਲੀ ਟੈਨੈਂਟ ਦੀ ਸਾਈਡ ਲੈਣਾ ਜਾਂ ਮੈਂ ਲੈਂਡ ਦੀ। ਅਸੀਂ ਹੈਗੇ, ਸਾਡਾ ਫਰਜ਼ ਦੋਨਾਂ ਦੀ ਹੈਲਪ ਕਰਨੀ ਦੀ ਆ, ਠੀਕ ਨਹੀਂ? ਹੁਣ ਜਿਹੜਾ ਨੈਕਸਟ ਵੀਕ ਦਾ ਸ਼ੋਅ ਆ, ਬਹੁਤ ਜ਼ਬਰਦਸਤ ਸ਼ੋਅ ਹੋਣਾ। ਉਹਦਾ ਅਸੀਂ ਸਟੈਂਪ ਡਿਊਟੀਆਂ ਬਾਰੇ ਗੱਲਾਂ ਕਰਨੀਆਂ, ਸਟੈਂਪ ਡਿਊਟੀਆਂ ਬਾਰੇ। It's all going to be about stamp duty next week, hopefully. So किसी ने घर लेना, ਜਾਂ किसी ने घर खरीदना, ਜਾਂ किसी ने ਉਹਦੇ ਬਾਰੇ ਕੱਲ ਨੂੰ, ਨੈਕਸਟ ਵੀਕ ਨਾ ਕੱਲ ਨੂੰ, ਨੈਕਸਟ ਵੀਕ ਦਾ ਬਹੁਤ ਜ਼ਬਰਦਸਤ। ਮੈਂ ਤਾਂ ਕੱਲ ਦਾ ਰੋਜ਼ ਹੀ, ਮੈਨੂੰ ਤਾਂ ਕੱਲ ਲੱਗਦਾ, ਮੇਰੇ ਤਾਂ ਰੋਜ਼ ਹੀ ਸ਼ੋਅ ਹੁੰਦੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਕੱਲ ਨੂੰ ਕਿਹਨੇ ਦੇ ਰਹਾ ਸਮਟਾਈਮਸ। ਚਲੋ ਮੈਂ ਤੁਹਾਨੂੰ ਫਿਰ ਨੈਕਸਟ ਵੀਕ ਦੇ ਵਿੱਚ ਅਸੀਂ ਗੱਲਾਂ ਇਹ ਕਰਾਂਗੇ। ਵੀ ਵਿਲ ਗੋ ਥਰੂ ਐਵਰੀਥਿੰਗ ਵਿਦ ਯੂ। ਤੁਹਾਡੇ ਕੋਲ ਕੋਈ ਵੀ ਸਵਾਲ ਹੋਏ ਜੀ ਰੱਜ ਕੇ ਤੁਸੀਂ ਪੁੱਛ ਸਕਦੇ ਆ। ਹੋਪਫੁਲੀ ਤੁਹਾਨੂੰ ਅੱਜ ਇਸ ਸ਼ੋਅ ਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ, ਆਨਸਰ ਤੁਹਾਨੂੰ ਵੀ ਮਿਲ ਗਏ ਹੋਊਗੇ। ਮੇਰੇ ਤੋਂ ਕੁਛ ਗਲਤੀ ਰਹਿ ਹੋਊਗੀ, ਭੁੱਲਾ ਮੈਂ ਮਾਫੀ ਮੰਗਦਾ ਤੁਹਾਡੇ ਤੋਂ, ਤੁਸੀਂ ਮੇਰੇ ਸਿਆਣੇ ਆ। ਐਂਡ ਆਈ ਲੁੱਕ ਫੋਰਵਰਡ ਟੂ ਸੀਇੰਗ ਯੂ ਨੈਕਸਟ ਵੀਕ। ਸੋ ਤੁਹਾਨੂੰ ਮੈਂ ਨੈਕਸਟ ਵੀਕ ਮੈਂ ਤੁਹਾਨੂੰ ਮਿਲੂੰਗਾ ਇਸ ਟਾਈਮ 8 ਵਜੇ ਫਰਾਈਡੇ ਨੂੰ।